ਸੁਖਬੀਰ ਸਿੰਘ ਬਾਦਲ ਹਰਾਂ ਦੀ ਕਾਲ ਆਈ ਸੀ ਜਾਂ ਬੀਬੀ ਜਗੀਰ ਕੌਰ ਨੇ ਖੁਦ ਕਾਲ ਕੀਤੀ ਸੀ ਮੈਨੂੰ ਵਾਪਸ ਲੈ ਲਓ? ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇੱਕ ਵਾਰੀ ਨਹੀਂ ਕਿਹਾ, 4-5 ਵਾਰੀ ਮੈਨੂੰ ਫੋਨ ਕੀਤੇ। ਤੁਹਾਨੂੰ ਇਉਂ ਨਹੀਂ ਲੱਗਦਾ ਗਾ ਕਿ ਤੁਸੀਂ ਢੀਂਡਸਾ ਅਤੇ ਬਾਦਲ ਦੇ ਵਿਚਾਲੇ ਆ ਜਿਹੜੇ, ਉਹ ਇੱਕ ਪੁੱਲ ਦਾ ਕੰਮ ਕਰ ਸਕਦੇ ਸੀ ਪਰ ਤੁਸੀਂ ਫਸੇ ਹੋਏ ਮਹਿਸੂਸ ਕਰ ਰਹੇ ਹੋ? ਨਹੀਂ, ਮੈਂ ਦੇਖੋ ਜੀ ਢੀਂਡਸਾ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਉਹਨਾਂ ਕਿਹਾ ਤੁਸੀਂ ਚਿੰਤਾ ਨਾ ਕਰੋ, ਪਾਰਟੀ 'ਚ ਰਹਿਣਾ, ਪਾਰਟੀ ਦੀ ਗੱਲ ਕਰਾਂਗੇ, ਪਾਰਟੀ ਦੀ ਲੜਾਈ ਲੜਾਂਗੇ। ਨਹੀਂ, ਉਹ ਤਾਂ ਕਹਿੰਦੇ ਸਾਡੇ 'ਤੇ ਪ੍ਰੈਸ਼ਰ ਹੈ ਕਿ ਤੁਸੀਂ ਅਲੱਗ ਤੌਰ 'ਤੇ ਖੜੋ ਤਾਂ ਜੋ ਪ੍ਰਧਾਨ ਨੂੰ ਪਤਾ ਲੱਗੇ ਕਿ ਤੁਸੀਂ ਸਾਨੂੰ ਪਾਰਟੀ 'ਚ ਲੈ ਕੇ ਆਏ ਅਤੇ ਉਹ ਬੰਦਾ ਮਾਨ ਸਨਮਾਨ ਨਹੀਂ ਦਿੱਤਾ। ਤੁਸੀਂ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹੋ ਕਿ ਪਰਮਿੰਦਰ ਸਿੰਘ ਢੀਂਡਸਾ ਖੁਦ ਚੋਣ ਲੜਨਾ ਚਾਹੁੰਦੇ ਸੀ? ਇਸ ਦਾ ਪਰਮਿੰਦਰ ਸਿੰਘ ਜੀ ਢੀਂਡਸਾ ਉਹਨਾਂ ਨੇ ਕਿਹਾ ਕਿ ਮੈਂ ਚੋਣ ਲੜਨੀ ਚਾਹੁੰਦਾ ਸੀ। ਜੇ ਸਰਪ੍ਰਸਤ ਦੀ ਨਹੀਂ ਸੁਣੀ ਜਾ ਰਹੀ ਪਾਰਟੀ ਵਿੱਚ, ਫਿਰ ਸੁਣੀ ਕਹਿੰਦੀ ਜਾ ਰਹੀ? ਬਸ ਪਾਰਟੀ ਦਾ ਇਹੀ ਨੁਕਸਾਨ ਹੁੰਦਾ ਹੈ ਕਿ ਜਦੋਂ ਅਸੀਂ ਭਰੋਸਾ ਗਵਾ ਦਿੰਦੇ ਹਾਂ ਫਿਰ ਸਾਰੀ ਪਾਰਟੀ ਦੇ ਵਰਕਰ ਜਿਹੜੇ ਉਹਨਾਂ 'ਚ ਰੋਸ ਆਉਂਦਾ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਜਗੀਰਪੁਰ ਖੁਸ਼ ਨੇ? ਦੇਖੋ, ਪ੍ਰਧਾਨ ਉਹ ਰਹਿਣ, ਲੇਕਿਨ ਜਿੱਥੇ ਕਮੀਆਂ ਨੇ ਉਹ ਠੀਕ ਕੀਤੀਆਂ ਜਾਣ। ਤੁਹਾਨੂੰ ਇਹ ਲੱਗਦਾ ਕਿ ਪਾਰਟੀ ਵਿੱਚ ਇੰਟਰਨਲ ਡੈਮੋਕ੍ਰੇਸੀ ਦਾ ਕ੍ਰਾਈਸਿਸ ਹੈ? ਹਰ ਪਾਰਟੀ 'ਚ, ਕਿਉਂਕਿ ਸਾਰੀਆਂ ਗੱਲਾਂ ਨਾ ਹੀ ਮੰਨੀਆਂ ਜਾਂਦੀਆਂ ਹੁੰਦੀਆਂ ਅਤੇ ਨਾ ਹੀ ਮੰਨਣ ਯੋਗ ਵੀ ਹੁੰਦੀ ਹੈ। ਦੁਬਾਰਾ ਇੱਛਾ ਹੈ ਕਿ ਪ੍ਰਧਾਨਗੀ ਮਿਲੇ ਜਗੀਰਪੁਰ? ਇੱਕ ਥੋੜ੍ਹਾ ਜਿਹਾ ਮੇਰੇ ਮਨ 'ਚ ਮਲਾਲ ਰਹਿੰਦਾ, ਜਦੋਂ ਵੀ ਹੋਰ ਪ੍ਰਧਾਨ ਬਣਦਾ ਉਹਨੂੰ 3-3 ਸਾਲ 4-4 ਸਾਲ ਦਾ ਸਮਾਂ ਮਿਲਦਾ, ਲੇਕਿਨ ਜਦੋਂ ਮੈਂ ਬਣਦੀ ਹਾਂ ਉਦੋਂ 1 ਸਾਲ ਬਾਅਦ ਮੈਨੂੰ ਪਾਸੇ ਕਰ ਦਿੱਤਾ ਜਾਂਦਾ। ਅਕਾਲੀ ਦਲ ਜਦੋਂ ਸੱਤਾ ਤੋਂ ਬਾਹਰ ਹੁੰਦਾ ਇੱਕ ਚੀਜ਼ ਕਹਿ ਜਾਂਦਾ ਕਿ ਸਾਡੇ ਧਰਮ ਵਿੱਚ ਜਾਂ ਸਿੱਖ ਧਰਮ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ, RSS ਵੱਲੋਂ, SDP ਦੇ ਪ੍ਰਧਾਨ ਵੀ ਸਮੇਂ ਸਮੇਂ 'ਤੇ ਕਹਿੰਦੇ ਰਹੇ। ਤੁਹਾਨੂੰ ਤਾਂ ਪਤਾ ਹੋਊਗਾ ਕਿ ਕਿਹੜੇ ਪ੍ਰਧਾਨ ਵੇਲੇ ਇਹ ਐਂਟਰੀ ਹੋਈ ਆ? ਸ਼੍ਰੋਮਣੀ ਕਮੇਟੀ ਦੇ ਉਹਨਾਂ ਕਾਰਜਾਂ ਵਿੱਚ ਦਖਲਅੰਦਾਜ਼ੀ ਉਹਨਾਂ ਦੀ ਹੋਵੇ, ਮੈਂ ਨਹੀਂ ਇਸ ਗੱਲ ਦਾ ਸਹਿਮਤ, ਕਿਉਂਕਿ ਸਾਡੇ ਵਿੱਚ ਕਿਸੇ ਨੇ ਦਖਲਅੰਦਾਜ਼ੀ, ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਕੰਮ ਸੇ ਕੰਮ ਜਦੋਂ ਮੈਂ ਪ੍ਰਧਾਨ। ਜਦੋਂ ਤੁਸੀਂ ਅਕਾਲੀ ਦਲ ਤੋਂ ਪਾਸੇ ਰਹੇ ਹੋ ਇੰਨੀ ਦੇਰ, ਉਸ ਦੌਰ ਦੇ ਵਿੱਚ ਕਿਸੇ BJP ਦੇ ਲੀਡਰ ਨੇ, RSS ਦੇ ਲੀਡਰ ਨੇ ਤੁਹਾਡੇ ਨਾਲ ਰਾਬਤਾ ਕੀਤਾ ਜਾਂ ਤੁਸੀਂ ਬੈਠਕ ਕੀਤੀ ਕਿਸੇ ਨਾਲ? ਦੇਖੋ, ਇੰਨੀ ਕਿਸੇ ਦੀ ਜ਼ਰੂਰਤ ਨਹੀਂ ਕਿ ਮੈਨੂੰ ਕਹੇ ਵੀ ਤੂੰ ਸ਼ਾਮਲ ਹੋ ਜਾ। ਸਹਿਜਧਾਰੀ ਸਿੱਖਾਂ ਦਾ ਜਿਹੜਾ ਮਾਮਲਾ ਹੈ, ਕੀ ਤੁਸੀਂ ਉਹਨਾਂ ਨੂੰ ਕਲਾਵੇ 'ਚ ਲੈਣਾ ਚਾਹੁੰਦੇ ਹੋ? ਮੇਰੀ ਬੇਨਤੀ ਹੈ ਜੀ, ਸਹਿਜਧਾਰੀ ਸ਼ਬਦ ਸਿੱਖਾਂ ਵਿੱਚ ਹੈ ਹੀ ਨਹੀਂ, ਸਿੱਖ ਵੀ ਨਹੀਂ ਸਿੱਖ। ਜਗੀਰ ਕੌਰ ਦੀ ਇੱਛਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਮਹਿਲਾ ਪ੍ਰਧਾਨ ਵੀ ਜਗੀਰ ਕੌਰ ਹੋਵੇ। ਜਸ ਟੀਵੀ ਦੇਖ ਰਹੇ ਤੁਸੀਂ, ਮੈਂ KP ਸਿੰਘ ਵਿਊ ਪੁਆਇੰਟ 'ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਸਾਡੇ ਨਾਲ SDPC ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਹੋਣਗੇ ਅਤੇ ਉਹਨਾਂ ਤੋਂ ਅਸੀਂ ਸਿੱਖ ਮਸਲਿਆਂ ਬਾਰੇ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਾਰੇ ਅਤੇ ਜਿਹੜੇ ਉਹਨਾਂ ਨੇ ਵਾਪਸੀ ਕੀਤੀ ਹੈ ਅਤੇ ਵਾਪਸੀ ਤੋਂ ਬਾਅਦ ਜਿਹੜੇ ਸਵਾਲ ਆ ਜਿਹੜੇ ਉਹਨਾਂ ਦੇ ਜਵਾਬ ਅਸੀਂ ਲਵਾਂਗੇ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਸਕੀਏ। ਬੀਬੀ ਜਗੀਰ ਕੌਰ ਸਾਡੇ ਨਾਲ ਹੈ। ਜਗੀਰ ਕੌਰ ਜੀ, ਬਹੁਤ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬੜਾ ਸਧਾਰਨ ਸਵਾਲ ਹੈ ਜੀ ਪਹਿਲਾਂ ਮੇਰਾ ਜਗੀਰ ਕੌਰ ਜੀ, ਜਦੋਂ ਤੁਸੀਂ ਵਾਪਸੀ ਨਹੀਂ ਕੀਤੀ ਸੀ, ਵਾਪਸੀ ਤੋਂ ਪਹਿਲਾਂ ਤੁਸੀਂ ਬੜੇ ਮੁੱਦੇ ਚੁੱਕੇ ਸੀਗੇ, ਮੈਂ ਉਦੋਂ ਵੀ ਤੁਹਾਡਾ ਇੰਟਰਵਿਊ ਕੀਤਾ ਸੀਗਾ। ਇਹ ਵਾਪਸੀ ਕਿਹੜੀ ਵਿਚਾਰਧਾਰਾ ਦੇ ਤਹਿਤ ਹੋਈ ਹੈ, ਜਾਂ ਬੀਬੀ ਜਗੀਰ ਕੌਰ ਅਤੇ ਸੁਖਬੀਰ ਸਿੰਘ ਬਾਦਲ ਦੇ ਵਿਚਾਲੇ ਗੱਲਬਾਤ ਹੋਈ ਅਤੇ ਵਾਪਸ ਆ ਗਏ ਬਸ? ਦੇਖੋ, ਮੇਰੀ ਦੇ ਵਿਚਾਰਧਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਨਾ, ਮੈਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਛੱਡਿਆ, ਨਾ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਛੱਡੀ, ਨਾ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਛੱਡਿਆ। ਪਾਰਟੀ ਨੇ ਜੇ ਕੋਈ ਫੈਸਲਾ ਲਿਆ ਸੀ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਅਹਿਸਾਸ ਕੀਤਾ
ਤੇ ਉਹ ਫਿਰ ਆ ਗਏ ਕਿ ਤੁਹਾਡੀ ਲੋੜ ਹੈ, ਤੁਸੀਂ ਸੇਵਾ ਕਰੋ। ਮੈਂ ਇਹੀ ਗੱਲ ਕਹੀ ਕਿ ਮੈਂ ਤਾਂ ਪਾਰਟੀ ਛੱਡ ਕੇ ਨਹੀਂ ਗਈ ਕਿਤੇ, ਨਾ ਮੈਂ ਛੱਡਣੀ ਹੈ। ਜਦ ਤੱਕ ਸਵਾਸ ਰਹਿਣਗੇ ਪੰਥ ਦੀ ਸੇਵਾ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਾਂਗੇ। ਕਿਉਂਕਿ ਜੇ ਅੱਜ ਬੀਬੀ ਜਗੀਰ ਕੌਰ ਨੂੰ ਤੁਸੀਂ ਸਾਰੇ ਸਤਿਕਾਰ ਦੇ ਰਹੇ ਹੋ, ਤੇ ਉਹ ਤਾਂ ਦੇ ਰਹੇ ਹੋ ਕਿ ਮੈਨੂੰ ਕਿਸੇ ਪਲੇਟਫਾਰਮ ਤੇ ਕੰਮ ਕਰਨ ਦਾ ਮੌਕਾ ਮਿਲਿਆ। ਔਰ ਜਿਸ ਪਾਰਟੀ ਨੇ, ਜਿਸ ਮੇਰੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੇਰਾ ਇਤਿਹਾਸ ਬਣਾਇਆ, ਮੈਂ ਉਹਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ। ਇਸ ਕਰਕੇ ਮੇਰਾ ਤਾਂ ਸਿਰਫ ਇੱਕੋ ਹੀ ਸੀਗਾ ਕਿ ਪਾਰਟੀ ਨੇ ਮੈਨੂੰ ਬਾਹਰ ਕੱਢਿਆ ਸੀ, ਮੈਂ ਪਾਰਟੀ ਦੇ ਵਿੱਚ ਫਿਰ ਵੀ ਕੰਮ ਕਰਦੀ ਰਹੀ। ਇਹੀ ਗੱਲ ਕਹੀ ਕਿ ਮੇਰੀ ਪਾਰਟੀ ਹੈ, ਮੈਂ ਪਾਰਟੀ ਦੀ ਸੇਵਾਦਾਰ ਹੈ। ਤੇ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਫਿਰ ਅਹਿਸਾਸ ਕੀਤਾ ਤੇ ਮੈਨੂੰ ਬਾਰ ਬਾਰ ਕਿਹਾ ਕਿ ਤੁਸੀਂ ਫਿਰ ਦੁਬਾਰਾ ਸੇਵਾ ਕਰੋ। ਮੈਂ ਉਹਨਾਂ ਦਾ ਜਿਹੜਾ ਸੀਗਾ ਕਹਿਣ ਦੇ ਅਨੁਸਾਰ ਮੈਂ ਫਿਰ ਸੇਵਾ ਕਰ। ਸੁਖਬੀਰ ਸਿੰਘ ਬਾਦਲ ਹਰਨ ਦੀ ਕਾਲ ਆਈ ਸੀ ਜਾਂ ਬੀਬੀ ਜਗੀਰ ਕੌਰ ਨੇ ਖੁਦ ਕਾਲ ਕੀਤੀ ਸੀ, ਮੈਨੂੰ ਵਾਪਸ ਲੈ ਲਓ। ਦੇਖੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇੱਕ ਵਾਰੀ ਨਹੀਂ ਕਿਹਾ, 4-5 ਵਾਰੀ ਮੈਨੂੰ ਫੋਨ ਕੀਤੇ ਔਰ ਮਹੀਨੇ ਕੁ ਬਾਅਦ ਜਿਸ ਤਰ੍ਹਾਂ ਕਰ ਦਿੰਦੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤਾਂ ਪਾਰਟੀ ਛੱਡੀ ਨਹੀਂ। ਉਹ ਕਹਿੰਦੇ ਕਿ ਨਹੀਂ, ਸਾਡੀ ਲੋੜ ਹੈ, ਤੁਸੀਂ ਵਾਪਸ ਆਓ। ਮੈਂ ਕਿਹਾ ਜੀ ਤੁਸੀਂ ਜੇ ਚਾਹੁੰਦੇ ਹੋ ਤਾਂ ਕੋਈ ਗੱਲ ਨਹੀਂ, ਮੈਂ ਕਰਾਂਗੀ ਸੇਵਾ। ਵੈਸੇ ਹਰ ਲੀਡਰ ਕਹਿੰਦਾ ਹੁੰਦਾ ਕਿ ਮੇਰੀ ਕੋਈ ਕਮਿਟਮੈਂਟ ਨਹੀਂ ਹੋਈ ਜਾਂ ਮੈਂ ਕੋਈ ਸ਼ਰਤਾਂ ਨਹੀਂ ਰੱਖੀਆਂ, ਮੇਰੀ ਵਾਪਸੀ ਹੋ ਗਈ। ਬੀਬੀ ਜਗੀਰ ਕੌਰ ਵੀ ਇਹੀ ਕਹਿਣਗੇ, ਪਰ ਬੀਬੀ ਜਗੀਰ ਕੌਰ ਨੂੰ ਆਸ ਕੀ ਆ ਪਾਰਟੀ ਉਹਨਾਂ ਨੂੰ ਦੇਵੇਗੀ? ਪਾਰਟੀ ਨੇ ਪਹਿਲਾਂ ਹੀ ਬੜਾ ਕੁਛ ਦਿੱਤਾ ਹੋਇਆ ਜੀ, ਪਾਰਟੀ ਕੋਲੋਂ ਕਦੀ ਮੰਗਿਆ ਵੀ ਨਹੀਂ। ਮੈਂ ਤੁਹਾਨੂੰ ਸੱਚ ਦੱਸਦੀ ਹਾਂ, ਇਹ ਪਾਰਟੀ ਨੂੰ ਵੀ ਪਤਾ ਹੈ ਕਿ ਪਾਰਟੀ ਨੇ ਆਪ ਹੀ ਬੁਲਾ ਕੇ ਟਿਕਟਾਂ ਦਿੱਤੀਆਂ ਸੀ, SCPC ਦੀ ਵੀ, MLA ਦੀ ਵੀ। ਪਾਰਟੀ ਦੇ ਵਾਸਤੇ ਕੰਮ ਕੀਤਾ, ਪਾਰਟੀ ਨੇ ਵੱਡੇ ਮਾਣ ਕੀਤੇ, ਮਨਿਸਟਰ ਵੀ ਬਣਾਇਆ, ਉਹ ਵੀ ਬਿਨਾਂ ਕਹਿਣ ਤੋਂ, ਸਦਾ ਪ੍ਰਕਾਸ਼ ਸਿੰਘ ਬਾਦਲ ਨੇ। ਔਰ ਪਾਰਟੀ ਨੇ ਪਹਿਲੀ ਵਾਰੀ ਮੈਂ ਮੈਂਬਰ SCPC ਬਣੀ, ਉਸ ਵੇਲੇ 300 ਸਾਲਾ ਖਾਲਸਾ ਸਿਰਜਣ ਦਿਵਸ ਸੀ, ਬੜਾ ਇਤਿਹਾਸਕ ਸਮਾਂ ਸੀ 1999 ਦੇ ਵਿੱਚ। ਉਸ ਵੇਲੇ ਪਾਰਟੀ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਨੂੰ ਸਰਦਾਰ ਗੁਰਚਰਨ ਸਿੰਘ ਜੀ ਟੋੜਾ ਸਾਹਿਬ ਜੀ ਤੋਂ ਬਾਅਦ ਬਤੌਰ ਪ੍ਰਧਾਨ ਸੇਵਾ ਦਿੱਤੀ। ਮੈਂ ਸਮਝਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਇਹ ਪਹਿਲਾ ਇਤਿਹਾਸ ਸਿਰਜਿਆ ਗਿਆ ਕਿ ਪਹਿਲੀ ਔਰਤ ਨੂੰ ਉੱਥੇ ਪ੍ਰਧਾਨ ਹੋਣ ਦਾ ਮੌਕਾ ਮਿਲਿਆ। ਮੈਂ ਇਸ ਤੋਂ ਵੱਡੀ ਗੱਲ ਹੋਰ ਕੋਈ ਸਮਝਦੀ ਨਹੀਂ। ਸੋ ਉੱਥੇ ਤਨਦੇਹੀ ਨਾਲ ਸੇਵਾ ਕੀਤੀ ਹੈ, ਇੱਕ ਵਾਰੀ ਨਹੀਂ, 2 ਵਾਰੀ ਨਹੀਂ, 3 ਵਾਰੀ ਨਹੀਂ, 4 ਵਾਰ ਪਾਰਟੀ ਨੇ ਮੈਨੂੰ ਉੱਥੇ ਪ੍ਰਧਾਨ ਦੀ ਸੇਵਾ ਦਿੱਤੀ ਔਰ ਮੈਂ ਸੇਵਾ ਤਨਦੇਹੀ ਨਾਲ ਨਿਭਾਈ, ਪੂਰੇ ਸਿਧਾਂਤਕ ਤੌਰ ਦੇ ਉੱਤੇ, ਪੂਰੀ ਮਰਿਆਦਾ ਦੇ ਅਨੁਸਾਰ। ਇਹੀਓ ਕਾਰਨ ਹੈ ਕਿ ਵਾਰ ਵਾਰ ਉਹਨਾਂ ਨੇ MLA ਦੀ ਟਿਕਟਾਂ ਵੀ ਦਿੱਤੀਆਂ, ਮਨਿਸਟਰੀ ਦੇ ਵੀ ਸਮੇਂ ਦਿੱਤੇ, ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਪਾਰਟੀ ਵਿੱਚ ਰਹਿ ਕੇ ਮੈਂ ਹਰ ਜਿਹੜੀ ਸਿੰਸੈਰਿਟੀ ਡੈਡੀਕੇਸ਼ਨ ਦੇ ਨਾਲ ਆਪਣਾ ਕੰਮ ਕਰ ਸਕਾਂ। ਔਰ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਕਦੀ ਕੋਈ ਕੁਤਾਹੀ ਨਹੀਂ ਕੀਤੀ ਜਿਹਦੇ ਨਾਲ ਮੈਨੂੰ ਪਾਰਟੀ ਦੇ ਵਿੱਚ ਮੋਸ਼ੀ ਦਾ ਸਾਹਮਣਾ ਕਰਨਾ ਪਿਆ। ਮੇਰੀ ਅੱਜ ਵੀ ਮੈਂ ਤੁਹਾਨੂੰ ਸਾਫ਼ ਕਹਿੰਦੀ ਹੈ, ਜਿਸ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤੇ ਹੈ, ਉਹਨਾਂ ਨੇ ਇੰਨਾ ਕਿਹਾ ਕਿ ਮੈਂ ਆਉਣਾ ਚਾਹੁੰਦਾ, ਮੈਂ ਕਿਹਾ ਆਓ। ਸਿੱਧੇ ਸਟੇਜ ਤੇ ਆਏ, ਸਟੇਜ ਤੇ ਹੀ ਗੱਲ ਕੀਤੀ ਹੈ, ਸਟੇਜ ਤੇ ਮੈਂ ਗੱਲ ਕੀਤੀ ਹੈ, ਸਟੇਜ ਤੇ ਉਹਨਾਂ ਨੇ ਗੱਲ ਕੀਤੀ ਹੈ। ਇੱਕੋ ਗੱਲ ਕਹੀ ਹੈ ਕਿ ਮੈਂ ਕੇਵਲ ਤੇ ਕੇਵਲ ਸੇਵਾਦਾਰ ਬਣ ਕੇ ਰਹਿਣਾ। ਆਪਣੀ ਡਿਊਟੀ ਪਹਿਲਾਂ ਵੀ ਨਿਭਾ ਰਹੀ ਸੀ, ਹੁਣ ਵੀ ਡਿਊਟੀ ਨਿਭਾਵਾਂਗੀ, ਔਰ ਜਿਹੜੇ ਮੇਰੇ ਸਿਧਾਂਤ ਹੈ, ਜਿਹੜੀ ਮਰਿਆਦਾ ਹੈ, ਉਹਨੂੰ ਮੈਂ ਠੇਸ ਨਹੀਂ ਲੱਗਣ ਦੇਵਾਂਗੀ ਔਰ ਪਾਰਟੀ ਦੀ ਕਮਜ਼ੋਰੀ ਕਦੀ ਨਹੀਂ ਬਰਦਾਸ਼ਤ ਕਰਾਂਗੀ। ਪਾਰਟੀ 'ਚ ਜੇ ਕੋਈ ਬੇਨਿਜ਼ਮੀ ਹੋਈ, ਮੈਂ ਉਹਦੇ ਉੱਤੇ ਆਵਾਜ਼ ਉਸੇ ਤਰ੍ਹਾਂ ਬੁਲੰਦ ਕਰਾਂਗੀ। ਮੇਰੀ ਕੋਈ ਕਮਿਟਮੈਂਟ ਨਹੀਂ, ਨਾ ਮੈਂ ਤੁਹਾਡੇ ਕੋਲ ਲੈਣੀ ਹੈ। ਜਦੋਂ ਵੀ ਮੈਂ ਕੋਈ ਸੇਵਾ ਦੇ ਵਿੱਚ ਹਿੱਸਾ ਲੈਣਾ ਹੋਏਗਾ, ਮੈਂ ਆਪਣੇ ਗੁਰੂ ਰਾਮਦਾਸ ਦੇ, ਗੁਰੂ ਨਾਨਕ ਸਾਹਿਬ ਜੀ ਦੇ ਆਸਰੇ ਉੱਤੇ, ਪੂਰੇ ਪਾਰਟੀ ਦੇ ਡਿਸਿਪਲਿਨ 'ਚ ਰਹਿ ਕੇ ਲਵਾਂਗੀ। ਤੁਸੀਂ 1999 ਦਾ ਜ਼ਿਕਰ ਕੀਤਾ ਜਗੀਰ ਕੌਰ ਜੀ, 1999 ਵਿੱਚ ਜਹੇਦਾਰ ਰਣਜੀਤ ਸਿੰਘ, ਗੁਰਚਰਨ ਸਿੰਘ ਟੋੜਾਹਰਾ ਬਾਰੇ ਕੋਈ ਟਿੱਪਣੀ ਕਰਨਾ ਚਾਹੋਗੇ ਜੋ ਸਭ ਕੁਝ ਹੋਇਆ 1999 ਵੇਲੇ? ਦੇਖੋ ਜੀ, ਉਸ ਵੇਲੇ ਜੋ ਹੋਇਆ, ਮੈਂ ਤੁਹਾਨੂੰ ਸੱਚਾਈ ਦੱਸਦੀ ਹਾਂ ਕਿ ਮੈਂ ਪਹਿਲੀ ਵਾਰੀ ਮੈਂਬਰ SCPC ਬਣੀ ਸੀ ਔਰ ਪਹਿਲੀ ਵਾਰੀ ਅਜੇ ਮੈਨੂੰ ਸਿਰਫ
3 साल 96 च मैं बनी सी, सितंबर च, ते 99 मार्च दे विच इन्हां ने मैनूं बनाया। ਜਦੋਂ ਕਿ ਮੈਂ ਅੱਜ ਤੱਕ ਇੱਕ ਇਜਲਾਸ, ਸਿਰਫ ਦੋ ਇਜਲਾਸ ਉੱਥੇ ਅਟੈਂਡ ਕੀਤੇ ਸੀ, ਮੈਨੂੰ ਬਹੁਤੀ ਵਾਕਫੀ ਨਹੀਂ ਸੀ, ਔਰ ਇਹਨਾਂ ਦੀ ਅੰਦਰ ਖਾਤੇ ਜਿਹੜੀ ਆਪਸ ਵਿੱਚ ਦੁਬਧਾ ਪਈ, ਉਹਦੇ ਕਰਕੇ ਸਾਰਾ ਇਹ ਫੈਸਲਾ ਨਾਲ ਲਿਆ ਸੀਗਾ। ਔਰ ਮੈਨੂੰ ਤਾਂ ਇਹ ਹੁਕਮ ਲੱਗਾ ਸੀਗਾ ਕਿ ਤੁਸੀਂ ਆਓ, ਮੈਂ ਮਨਿਸਟਰ ਸੀ, ਮਨਿਸਟਰ ਛੱਡ ਕੇ ਮੈਂ ਸੇਵਾ ਵਿੱਚ ਜੁੱਟੀ ਹਾਂ। ਔਰ ਮੈਂ ਇਹ ਵੀ ਕਿਹਾ ਸੀਗਾ ਕਿ ਮੈਂ ਬਣਨਾ ਨਹੀਂ ਚਾਹੁੰਦੀ, ਲੇਕਿਨ ਮੈਨੂੰ ਸਦਾ ਪ੍ਰਕਾਸ਼ ਸਿੰਘ ਬਾਦਲ ਨੇ ਵੱਡਾ ਮਾਣ ਦਿੱਤਾ ਕਿ ਆਓ ਸੇਵਾ ਦੇ ਵਿੱਚ ਹਿੱਸਾ ਲਓ। ਮੈਂ ਬਹੁਤਾ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਬਾਰੇ ਵੀ ਨਹੀਂ ਸੀ ਜਾਣਦੀ, ਕਿਉਂਕਿ ਮੇਰਾ ਸੁਭਾਅ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਕਿ ਮੈਂ ਪਾਰਟੀ 'ਚ ਰਹਿ ਕੇ ਵੀ ਪਾਰਟੀ ਦੀਆਂ ਸਿਧਾਂਤਾਂ ਅਤੇ ਨੀਤੀਆਂ ਦੇ ਉੱਤੇ ਕੰਮ ਕਰਨਾ ਚਾਹੁੰਦੀ ਹਾਂ। ਮੈਂ ਬਹੁਤਾ ਪੋਲੀਟੀਕਲੀ ਕਿਸੇ ਵਿੱਚ ਇੰਟਰਫੇਅਰ ਨਹੀਂ ਕਰਦੀ। ਤੁਸੀਂ ਕਿਹਾ ਵੀ ਮੈਂ ਬੇਬਾਕੀ ਨਾਲ ਰਾਏ ਰੱਖਣਾ ਚਾਹੁੰਦੀ ਹਾਂ, ਮੈਂ ਹੁਣ ਵੀ ਜੇ ਕੋਈ ਪਾਰਟੀ ਵਿੱਚ ਬੇਨਿਯਮੀ ਹੋਊਗੀ ਤਾਂ ਸਿੱਧਾ ਬੋਲੂੰਗੀ। ਤੁਸੀਂ ਸਿੱਧਾ ਬੋਲ ਤਾਂ ਦਿੱਤਾ ਸੁਦੇਸ਼ ਸਿੰਘ ਢੀਂਡਸਾਹਰਾ ਬਾਰੇ, ਪਰਮਿੰਦਰ ਸਿੰਘ ਢੀਂਡਸਾਹਰਾ ਬਾਰੇ, ਅਤੇ ਜੇ ਸਿੱਧਾ ਬੋਲਿਆ ਤਾਂ ਪਾਰਟੀ ਪ੍ਰਧਾਨ ਨੇ ਸੁਣ ਲਿਆ। ਜਗੀਰ ਕੌਰ ਜੀ, ਜੀ ਜੀ ਪਾਰਟੀ ਪ੍ਰਧਾਨ ਸਾਹਿਬ ਨੇ ਸੁਣਿਆ ਵੀ ਹੈ, ਔਰ ਪਾਰਟੀ ਪ੍ਰਧਾਨ ਸਾਹਿਬ ਜੀ ਨੇ ਬਾਅਦ ਵਿੱਚ ਮੈਨੂੰ ਟੈਲੀਫੋਨ ਵੀ ਕੀਤਾ, ਲਗਾਤਾਰ ਉਹਨਾਂ ਨੇ ਕਾਫੀ ਚਿਰ ਡਿਸਕਸ ਵੀ ਕੀਤਾ, ਉਹਨਾਂ ਨੇ ਸਪਸ਼ਟ ਵੀ ਕੀਤਾ ਕਿ ਕੀ ਹਾਲਾਤ ਬਣੇ ਨੇ, ਕੀ ਹਾਲਾਤਾਂ ਵਿੱਚ ਮੈਂ ਕੀਤਾ, ਜੋ ਹੋ ਗਿਆ ਉਹ ਇਹ ਕਾਰਨ ਸੀਗਾ ਕਿ ਮੈਂ ਉਹਨੂੰ ਪ੍ਰੋਮਿਸ ਕੀਤਾ ਸੀ। ਉਹ ਉਹਨਾਂ ਦੀ ਸਪਸ਼ਟੀਕਰਨ ਜਿਸ ਤਰ੍ਹਾਂ ਹੁੰਦਾ, ਉਹਨਾਂ ਨੇ ਗੱਲ ਕੀਤੀ, ਔਰ ਮੇਰੇ ਨਾਲ ਕਿਸੇ ਕਿਸਮ ਦਾ ਕੋਈ ਤਲਖੀ ਨਹੀਂ, ਕੋਈ ਕਿਸੇ ਕਿਸਮ ਦਾ ਰੋਸਾ ਨਹੀਂ ਦਿਖਾਇਆ, ਕੋਈ ਗੁੱਸਾ ਨਹੀਂ ਦਿਖਾਇਆ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਕੰਮ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਪਾਰਟੀ ਦੇ ਲੀਡਰ ਦਾ ਵਿਸ਼ਵਾਸ ਜੇ ਟੁੱਟ ਗਿਆ ਤਾਂ ਫਿਰ ਅਸੀਂ ਕਦੀ ਪਾਰਟੀ ਨੂੰ ਪੈਰਾਂ ਤੇ ਖੜਾ ਨਹੀਂ ਕਰ ਸਕਦੇ। ਇਸ ਕਰਕੇ ਜਿਹੜਾ ਵੀ ਵਿਸ਼ਵਾਸ ਵਿੱਚ ਆਉਂਦਾ ਉਹਦਾ ਵਿਸ਼ਵਾਸ ਨੂੰ ਪੱਕਾ ਕਰਨਾ ਚਾਹੀਦਾ, ਉਹਦਾ ਭਰੋਸਾ ਬਣਨਾ ਚਾਹੀਦਾ, ਤਾਂ ਜੋ ਉਹਦੇ ਪਿੱਛੇ ਬਾਕੀ ਵਰਕਰ ਜਿਹੜੇ ਆ ਰਹੇ ਹੈ ਜਾਂ ਹੋਰ ਵੀ ਲੀਡਰ ਜਿਹੜੇ ਆ ਰਹੇ ਹੈ ਉਹਨਾਂ ਦਾ ਵਿਸ਼ਵਾਸ ਬਣ ਜਾਏ, ਕਿਤੇ ਇਹ ਨਾ ਹੋਵੇ ਉਹਨਾਂ ਦਾ ਵਿਸ਼ਵਾਸ ਵੀ ਟੁੱਟ ਜਾਵੇ। ਸੋ ਇਹ ਗੱਲਾਂ ਮੈਂ ਉਹਨਾਂ ਨੂੰ ਸਾਹਮਣੇ ਵੀ ਕਹੀਆਂ ਔਰ ਮੈਂ ਉਸ ਦਿਨ ਚੈਨਲ 'ਤੇ ਵੀ ਕਹੀਆਂ। ਉਹੀ ਗੱਲ ਜਿਹੜੀ ਸੀ ਮੈਂ ਬਾਰ ਬਾਰ ਉਹਨੂੰ ਕਹੀ ਕਿ ਬਾਦਲ ਸਾਹਿਬ ਇਹ ਜਿਹੜਾ ਵਿਸ਼ਵਾਸ ਬਣਾਉਣਾ ਪਾਰਟੀ ਦੇ ਲੀਡਰ ਦਾ ਬਹੁਤ ਜ਼ਰੂਰੀ ਹੈ। ਜੇ ਉਹ ਆਏ ਸੀ, ਜੇ ਉਹਨਾਂ ਦੀ ਇੱਛਾ ਸੀ ਤਾਂ ਸਾਨੂੰ ਉਹਨਾਂ ਦਾ ਗੱਲ ਸੁਣ ਕੇ ਵਿਚਾਰ ਲੈਣੀ ਚਾਹੀਦੀ ਸੀ, ਔਰ ਜੇ ਕੋਈ ਤੁਹਾਡੀ ਪ੍ਰੋਬਲਮ ਸੀ ਤੁਸੀਂ ਉਹਨੂੰ ਦੱਸਦੇ, ਅਤੇ ਸਰਦਾਰ ਇਕਬਾਲ ਸਿੰਘ ਝੂੰਦਾ ਸਾਹਿਬ ਆਪਣੇ ਹੀ ਸੀਗੇ, ਤੁਹਾਡਾ ਹੀ ਮਿੱਤਰ ਸੀ, ਤੁਸੀਂ ਉਹਨਾਂ ਨੂੰ ਬਲਸਤਕਾਰ ਦਿੱਤਾ, ਉਹ MLA ਵੀ ਬਣੇ, ਉਹ ਉੱਥੇ ਪ੍ਰਧਾਨ ਵੀ ਨੇ, ਔਰ ਖਾਸ ਕਰਕੇ ਜਿਹੜਾ ਉਹਨਾਂ ਦਾ ਹਲਕਾ ਅਮਰਗੜ੍ਹ ਹੈ ਉਹ ਫਤਿਹਗੜ੍ਹ ਸਾਹਿਬ 'ਚ ਪੈਂਦਾ। ਜੇ ਅਸੀਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਚਾਹੁੰਦੇ ਸੀ, ਇੱਛਾ ਸੀ, ਉਹਨਾਂ ਦਾ ਨਾਮ ਵੀ ਹੈ, 2 ਵਾਰ ਮਿਨਿਸਟਰ ਰਹੇ ਹੈ, PWD ਮੰਤਰੀ ਰਹੇ ਹੈ, ਫਾਈਨੈਂਸ ਮਿਨਿਸਟਰ ਰਹੇ ਹੈ, ਫਿਰ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਪਿਛਲੀ ਵਾਰੀ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਹੈ। ਜੇ ਉਹਨਾਂ ਦੀ ਇੱਛਾ ਸੀ ਤਾਂ ਉਹਨੂੰ ਜ਼ਰੂਰ ਤੁਹਾਨੂੰ ਸਵੀਕਾਰ ਕਰ ਲੈਣੀ ਚਾਹੀਦੀ ਸੀ। ਚਲੋ ਉਹਨਾਂ ਦੀ ਕੀ ਮਜਬੂਰੀ ਸੀ, ਉਹਨਾਂ ਦੇ ਕੀ ਸੋਚ ਸੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਇਸੇ ਸਵਾਲ 'ਤੇ ਆਊਂਗਾ, ਤੁਸੀਂ ਜਿਹੜਾ ਸਵਾਲ ਚੁੱਕਿਆ। ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ ਬੀਬੀ ਜਗੀਰ ਕੋ ਸਾਡੇ ਨਾਲ। ਇੱਕ ਹੋਰ ਹੈ, ਤੁਹਾਡਾ ਸਵਾਗਤ ਕਰਦੇ ਹਾਂ ਜਗੀਰ ਕੋ ਜੀ। ਤੁਹਾਨੂੰ ਇਉਂ ਨਹੀਂ ਲੱਗਦਾ ਗਾ ਕਿ ਤੁਸੀਂ ਢੀਂਡਸਾ ਅਤੇ ਬਾਦਲ ਦੇ ਵਿਚਾਲੇ ਆ ਜਿਹੜੇ, ਉਹ ਇੱਕ ਪੁਲ ਦਾ ਕੰਮ ਕਰ ਸਕਦੇ ਸੀ, ਪਰ ਤੁਸੀਂ ਫਸੇ ਹੋਏ ਮਹਿਸੂਸ ਕਰ ਰਹੇ ਹੋ? ਨਹੀਂ, ਮੈਂ ਦੇਖੋ ਜੀ, ਢੀਂਡਸਾ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਔਰ ਢੀਂਡਸਾ ਸਾਹਿਬ ਬਿਲਕੁਲ ਇਹ ਪ੍ਰੋਮਿਸ ਕੀਤਾ ਉਹਨਾਂ ਨੇ, ਕੱਲ੍ਹ ਵੀ ਗੱਲ ਹੋਈ ਸੀ, ਪਹਿਲਾਂ ਵੀ ਹੋਈ, ਕੱਲ੍ਹ ਵੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਤੁਹਾਡੀ ਮੀਟਿੰਗ ਤੁਸੀਂ ਇਲਾਕੇ 'ਚ ਰੱਖੀ ਹੈ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਨਾਲ ਗੱਲ ਹੋਈ ਹੈ ਕਿ ਕੋਈ ਕਿਸੇ ਕਿਸਮ ਦਾ ਕੋਈ ਗਲਤ ਇਹਦਾ ਮੈਸੇਜ ਨਹੀਂ ਜਾਣਾ ਚਾਹੀਦਾ। ਉਹਨਾਂ ਕਿਹਾ ਤੁਸੀਂ ਚਿੰਤਾ ਨਾ ਕਰੋ, ਪਾਰਟੀ 'ਚ ਰਹਿਣਾ, ਪਾਰਟੀ ਦੀ ਗੱਲ ਕਰਾਂਗੇ, ਪਾਰਟੀ ਦੀ ਲੜਾਈ ਲੜਾਂਗੇ, ਔਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟਾਂ ਪਾਉਣ ਵਾਸਤੇ ਸੀ। ਜਿਹੜਾ ਲੋਕਾਂ ਦੇ ਵਿੱਚ ਜਾਂ ਸਾਡੇ ਵਰਕਰਾਂ ਦੇ ਵਿੱਚ ਕੋਈ ਰੋਸ ਆਇਆ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰਾਂਗੇ। ਨਹੀਂ, ਉਹ ਤਾਂ ਕਹਿੰਦੇ ਸਾਡੇ 'ਤੇ ਪ੍ਰੈਸ਼ਰ ਹੈ ਕਿ ਤੁਸੀਂ ਅਲੱਗ ਤੌਰ 'ਤੇ ਖੜੋ,
ਤਾਂ ਜੋ ਪ੍ਰਧਾਨ ਨੂੰ ਪਤਾ ਲੱਗੇ ਕਿ ਤੁਸੀਂ ਸਾਨੂੰ ਪਾਰਟੀ 'ਚ ਲੈ ਕੇ ਆਏ ਅਤੇ ਉਹ ਬੰਦਾ ਮਾਨ ਸਨਮਾਨ ਨਹੀਂ ਦਿੱਤਾ ਹੈ? ਮੈਨੂੰ ਨਹੀਂ ਲੱਗਦਾ ਕਿ ਉਹ ਇਸ ਤਰ੍ਹਾਂ ਕਰਨਗੇ, ਕਿਉਂਕਿ ਮੈਨੂੰ ਉਹਨਾਂ ਨੇ ਗੱਲ ਜਿਹੜੀ ਕੀਤੀ ਹੈ ਬੜੀ ਪੋਜ਼ਿਟਿਵ ਸੀ, ਔਰ ਉਹਨਾਂ ਨੇ ਕਿਹਾ ਕਿ ਨਹੀਂ ਇਹ ਹੋ ਨਹੀਂ ਸਕਦਾ ਕਿ ਅਸੀਂ ਪਾਰਟੀ ਦਾ ਨੁਕਸਾਨ ਕਰੀਏ, ਅਸੀਂ ਜਿਹੜੇ ਕੈਂਡੀਡੇਟ ਹੈ ਉਹਨੂੰ ਵੋਟਾਂ ਪਾਉਣ ਵਾਸਤੇ ਸਾਰੇ ਵਰਕਰਾਂ ਨੂੰ ਕਵਾਂਗੇ। ਰੋਸ ਉਹਨਾਂ ਦਾ ਠੀਕ ਹੈ, ਗਿਲਾ ਹੈ ਵਰਕਰਾਂ ਦਾ, ਲੇਕਿਨ ਅਸੀਂ ਉਹਨਾਂ ਦਾ ਰੋਸ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਪੁੱਲ ਦਾ ਕੰਮ ਕਰ ਰਹੇ ਹੋ? ਕੋਸ਼ਿਸ਼ ਤੇ ਹੈ ਕਿ ਅਸੀਂ ਨਾ ਉਹਨਾਂ ਨੂੰ ਕਿਤੇ ਕਿਸੇ ਪਾਸੇ ਕੋਈ ਉਹਨਾਂ ਦਾ ਗੁੱਸਾ ਗਿਲਾ ਜਿਹੜਾ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਤੁਸੀਂ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹੋ ਕਿ ਪਰਮਿੰਦਰ ਸਿੰਘ ਢੀਂਡਸਾ ਖੁਦ ਚੋਣ ਲੜਨਾ ਚਾਹੁੰਦੇ ਸੀ ਜਾਂ ਆਪਦੇ ਕਿਸੇ ਸਾਥੀ ਦਾ ਜਾਂ ਆਪਦੇ ਕਿਸੇ ਪਾਰਟੀ ਦੇ ਵਫਾਦਾਰ ਸਿਪਾਹੀ ਨੂੰ ਅੱਗੇ ਕਰਨਾ ਚਾਹੁੰਦੇ ਸੀ ਬੀਬੀ ਜਗੀਰ ਕੌਰ ਜੀ? ਇਸ ਦਾ ਪਰਮਿੰਦਰ ਸਿੰਘ ਜੀ ਢੀਂਡਸਾ ਉਹਨਾਂ ਨੇ ਕਿਹਾ ਕਿ ਮੈਂ ਚੋਣ ਲੜਨੀ ਚਾਹੁੰਦਾ ਸੀ, ਉਹਨਾਂ ਨੇ ਆਪ ਕਿਹਾ ਕਿ ਮੈਂ ਤਿਆਰੀ ਸ਼ੁਰੂ ਕੀਤੀ ਹੋਈ ਸੀ ਔਰ ਬਾਦਲ ਸਾਹਿਬ ਨੂੰ ਮੈਂ ਇੱਕ ਹਫ਼ਤਾ ਪਹਿਲਾਂ ਦੱਸ ਦਿੱਤਾ ਸੀ ਕਿ ਮੈਂ ਚੋਣ ਲੜਨੀ ਹੈ, ਇਹ ਉਹਨਾਂ ਦੇ ਵਚਨ ਹੈ, ਇਹ ਉਹਨਾਂ ਦੀ ਬੋਲ ਹੈ ਕਿ ਮੈਂ ਲੜਨੀ ਚਾਹੁੰਦਾ ਸੀਗਾ, ਉਹਨਾਂ ਨੂੰ ਮੈਂ ਦੱਸਿਆ ਹੋਇਆ ਸੀ, ਪਰ ਉਹਨਾਂ ਨੇ ਕਿਸ ਮਜਬੂਰੀ 'ਚ ਟਿਕਟ ਨਹੀਂ ਦਿੱਤੀ, ਮੈਂ ਇਹਦੇ ਬਾਰੇ ਹੁਣ ਕੁਛ ਨਹੀਂ ਕਹਿ ਸਕਦਾ। ਜਗੀਰ ਕੌਰ ਜੀ, ਇੱਕ ਸਵਾਲ ਮੈਂ ਤੁਹਾਨੂੰ ਕਰਨ ਜਾ ਰਿਹਾ, ਸ਼ਾਇਦ ਇਹ ਸਵਾਲ ਤੁਹਾਨੂੰ ਜ਼ਿਆਦਾ ਵਧੀਆ ਨਾ ਲੱਗੇ। ਜੇ ਸਰਪ੍ਰਸਤ ਦੀ ਨਹੀਂ ਸੁਣੀ ਜਾ ਰਹੀ ਪਾਰਟੀ ਵਿੱਚ, ਫਿਰ ਸੁਣੀ ਕਹਿੰਦੀ ਜਾ ਰਹੀ ਹੈ? ਬਸ ਪਾਰਟੀ ਦਾ ਇਹੀ ਨੁਕਸਾਨ ਹੁੰਦਾ ਹੈ ਕਿ ਜਦੋਂ ਅਸੀਂ ਭਰੋਸਾ ਗਵਾ ਦਿੰਦੇ ਹਾਂ ਫਿਰ ਸਾਰੀ ਪਾਰਟੀ ਦੇ ਵਰਕਰ ਜਿਹੜੇ ਉਹਨਾਂ 'ਚ ਰੋਸ ਆਉਂਦਾ ਹੈ। ਸਰਪ੍ਰਸਤ ਬਾਦਲ ਸਾਹਿਬ ਕਹਿੰਦੇ ਨੇ ਮੈਂ ਲਿਸਟ ਦਿਖਾ ਕੇ ਆਇਆ ਸੀ ਸਾਰੀ, ਉਸ ਉਹਨਾਂ ਨੇ ਦਿਖਾਈ ਵੀ ਹੈ, ਇਹ ਢੀਂਡਸਾ ਸਾਹਿਬ ਵੀ ਮੰਨਦੇ ਹੈ, ਪਰ ਉਹ ਢੀਂਡਸਾ ਸਾਹਿਬ ਕਹਿੰਦੇ ਆ ਕਿ ਮੈਂ ਕਿਹਾ ਸੀ ਵੀ ਝੁੰਦਾ ਸਾਹਿਬ ਵਾਲੀ ਟਿਕਟ ਨੂੰ ਕਿਸੇ ਹੋਰ ਥਾਂ ਦੇ ਉੱਤੇ ਕਰ ਦਿਓ, ਬਸ ਇੰਨੀ ਗੱਲ ਦਾ ਮੈਨੂੰ ਪਤਾ। ਮੈਂ ਸਮਝਦੀ ਹਾਂ ਕਿ ਪ੍ਰਧਾਨ ਸਾਹਿਬ ਅਤੇ ਸਰਪ੍ਰਸਤ ਜਾਂ ਜਿੰਨੇ ਸਾਡੀ ਸੀਨੀਅਰ ਲੀਡਰਸ਼ਿਪ ਹੈ ਇੱਕ ਦੂਜੇ ਤਾਲਮੇਲ ਬਣਨਾ ਚਾਹੀਦਾ, ਔਰ ਮੈਂ ਤਾਂ ਇਹ ਵੀ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਕਿ ਜੇ ਅਸੀਂ ਕਿਤੇ ਇੱਕ ਪਾਰਲੀਮੈਂਟਰੀ ਬੋਰਡ ਬਣਾ ਦਿੰਦੇ, ਹੋ ਸਕਦਾ ਹੈ ਕਿ ਇਹ ਗੱਲ ਪਾਰਲੀਮੈਂਟਰੀ ਬੋਰਡ ਦੇ ਵਿੱਚ ਹੀ ਹੱਲ ਹੋ ਜਾਂਦੀ, ਕਿਉਂਕਿ ਫਿਰ ਤੁਹਾਡੇ ਤੇ ਨਾਂ ਦਾ ਰੋਸ ਕਿ 5-4 ਮੈਂਬਰ ਜਿਹੜੇ ਬੈਠੇ ਹੁੰਦੇ ਪਾਰਲੀਮੈਂਟਰੀ ਬੋਰਡ ਦੇ, ਉਹ ਫਿਰ ਸਾਰਾ ਫੈਸਲਾ ਕਰ ਲੈਂਦੇ, ਹੋ ਸਕਦਾ ਹੈ ਕਿ ਉੱਥੇ ਗੱਲ ਨਿਬੜ ਜਾਂਦੀ। ਤੋ ਇਸ ਕਰਕੇ ਕਈ ਗੱਲਾਂ ਹੈਗੀਆਂ ਨੇ ਜਿਹਦੇ ਨਾਲ ਪਾਰਟੀ ਦੇ ਵਿੱਚ ਸਾਡਾ ਇੱਕ ਦੂਜੇ ਦੇ ਉੱਤੇ ਬੇਭਰੋਸਗੀ ਪੈਦਾ ਹੁੰਦੀ ਹੈ, ਇਹ ਨਹੀਂ ਹੋਣੀ ਚਾਹੀਦੀ। ਜੇ ਬੇਭਰੋਸਗੀ ਬਣੀ ਰਹੀ ਪ੍ਰਧਾਨ ਤੇ ਜਾਂ ਸਰਪ੍ਰਸਤ ਉੱਤੇ, ਫਿਰ ਪਾਰਟੀ ਦੇ ਵਰਕਰ ਜਿਹੜੇ ਡੀਮੋਰ ਨਹੀਂ ਸਕਦੇ। ਤੁਹਾਨੂੰ ਲੱਗਦਾ ਕਿ ਪਾਰਟੀ ਵਿੱਚ ਇੰਟਰਨਲ ਡੈਮੋਕ੍ਰੇਸੀ ਦਾ ਕ੍ਰਾਈਸਿਸ ਹੈ? ਚਲੋ ਉਹ ਤੇ ਅਸੀਂ ਅੰਦਰ ਗੱਲਾਂ ਕਰਦੇ, ਉਹ ਕਿਹੜੀ ਪਾਰਟੀ ਹੈ ਜਿਹਦੇ 'ਚ ਨਹੀਂ ਹੈ, ਹਰ ਪਾਰਟੀ 'ਚ ਹੈ, ਕਿਉਂਕਿ ਸਾਰੀਆਂ ਗੱਲਾਂ ਨਾ ਹੀ ਮੰਨੀਆਂ ਜਾਂਦੀਆਂ ਹੁੰਦੀਆਂ ਅਤੇ ਨਾ ਹੀ ਮੰਨਣ ਯੋਗ ਵੀ ਹੁੰਦੀ ਹੈ। ਸੋ ਇਸ ਕਰਕੇ ਇੰਟਰਨਲ ਤੌਰ ਦੇ ਉੱਤੇ ਡਿਸਕਸ ਹੋਣਾ ਚਾਹੀਦਾ, ਹੋਣਾ ਚਾਹੀਦਾ, ਜ਼ਰੂਰੀ ਹੈ, ਕਿਉਂਕਿ ਉਹਦਾ ਕਾਰਨ ਹੈ ਕਿ ਅੰਦਰ ਖਾਤੇ ਦੀ ਜਿਹੜੀ ਗੱਲ ਹੈ ਉਹ ਰਹਿ ਜੇ ਤਾਂ ਬਹੁਤ ਚੰਗੀ ਗੱਲ, ਜਦੋਂ ਗੱਲ ਬਾਹਰ ਚਲ ਜਾਂਦੀ ਹੈ ਉਹਨੂੰ ਸੰਭਾਲਣਾ ਔਖਾ ਹੋ ਜਾਂਦਾ। ਜਗੀਰ ਕੌਰ ਜੀ, ਤੁਹਾਨੂੰ ਹੁਣ ਕੋਰ ਕਮੇਟੀ ਵਿੱਚ ਸ਼ਾਮਲ ਕੀਤਾ ਹੋਇਆ ਅਤੇ ਕੋਰ ਕਮੇਟੀ ਵਿੱਚ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ ਕਿ ਬੀਜੇਪੀ ਨਾਲ ਨਹੀਂ ਜਾਣਾ ਗਾ। ਮੈਂ ਇਹ ਨਹੀਂ ਪੁੱਛ ਰਿਹਾ ਕਿ ਇੰਡੀਵਿਜੁਅਲ ਤੁਹਾਡੀ ਕੀ ਰਾਏ ਸੀਗੀ, ਮੈਂ ਤਾਂ ਇਹ ਜਾਣਨਾ ਚਾਹੁੰਦਾ ਕਿ ਉਹ ਸਰਬਸੰਮਤੀ ਨਾਲ ਫੈਸਲਾ ਹੋਇਆ ਜਾਂ ਕੁਝ ਮੈਂਬਰਾਂ ਵੱਲੋਂ ਕੋਰ ਕਮੇਟੀ ਵਿੱਚ ਅਪੋਜ਼ ਕੀਤਾ ਗਿਆ ਸੀਗਾ ਕਿ ਸਾਨੂੰ ਬੀਜੇਪੀ ਨਾਲ ਰਹਿਣਾ ਚਾਹੀਦਾ, ਜਾਣਾ ਚਾਹੀਦਾ? ਵਿਚਾਰਾਂ ਵੀ ਹੋਈਆਂ, ਕੁਝ ਇਹਨਾਂ ਦੇ ਸੁਝਾਅ ਰਹਿਣ ਵਾਸਤੇ ਵੀ ਆਏ, ਬਹੁਤਿਆਂ ਦੇ ਸੁਝਾਅ ਜਿਹੜੇ ਸੀ ਉਹ ਇਹ ਅਲਾਇੰਸ ਤੋੜਨ ਵਾਸਤੇ ਵੀ ਆਏ। ਇਹੀ ਕਿਹਾ ਕਿ ਜਿਹੜੇ ਕੰਮ ਅਸੀਂ ਜਿਹਨਾਂ ਕਾਰਨਾਂ ਕਰਕੇ ਅਸੀਂ ਬਾਹਰ ਆਏ ਸੀ ਉਹਨਾਂ ਵਿੱਚੋਂ ਇੱਕ ਵੀ ਚੀਜ਼ ਪੂਰੀ ਨਹੀਂ ਹੋਈ, ਇਸ ਕਰਕੇ ਅਸੀਂ ਕਿਹੜੇ ਮੂੰਹ ਦੇ ਨਾਲ ਫਿਰ ਵਾਪਸ ਲੋਕਾਂ ਵਿੱਚ ਜਾ ਕੇ ਗੱਲ ਕਰਾਂਗੇ। ਸੋ ਇਹ ਗੱਲਾਂ ਜਿਹੜੀਆਂ ਦੇਖੀਆਂ ਗਈਆਂ ਕਿ ਪਾਰਟੀ ਨੂੰ ਬਚਾਉਣਾ ਇਸ ਵੇਲੇ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਬਚਦਾ ਜੇ ਅਸੀਂ ਆਪਣੇ ਲੈਵਲ ਦੇ ਉੱਤੇ ਮਿਹਨਤ ਕਰਾਂਗੇ, ਹਰ ਪਿੰਡ 'ਚ ਜਾ ਕੇ ਆਪਣੀ ਗੱਲ ਕਰਾਂਗੇ। ਜੇ ਸਾਡਾ ਭਰੋਸਾ ਅੱਜ ਉੱਥੇ ਟੁੱਟਿਆ ਸੀ ਤੇ ਆਪਣੀ ਪਾਰਟੀ ਦਾ ਵੀ ਨੁਕਸਾਨ ਵੱਡਾ ਕਰਾ ਕੇ ਪੈ ਜਾਈਏ, ਉਹਦਾ ਫਾਇਦਾ ਨਹੀਂ ਹੋ ਰਿਹਾ।
ਔਰ ਲੋਕਾਂ ਦੀ ਵੀ ਆਵਾਜ਼ ਸੀ, ਕਿਉਂਕਿ ਪੰਜਾਬ ਦੇ 70% ਤੋਂ ਵੱਧ ਆਬਾਦੀ ਕਿਸਾਨੀ ਨਾਲ ਜੁੜੀ ਹੋਈ ਹੈ, ਭਾਵੇਂ ਕੋਈ ਵਪਾਰੀ ਹੈ ਭਾਵੇਂ ਕੋਈ ਮਜ਼ਦੂਰ ਹੈ, ਕਿਸਾਨ ਮਰਦਾ ਅਤੇ ਵਪਾਰੀ ਵੀ ਮਰਦਾ ਅਤੇ ਮਜ਼ਦੂਰ ਵੀ ਮਰਦਾ। ਸੋ ਇਸੇ ਤਰ੍ਹਾਂ ਸਾਡੀ ਇਕਨੋਮਿਕ ਕੰਡੀਸ਼ਨ ਜਿਹੜੀ ਹੈ ਉਹ ਜ਼ਿਆਦਾ ਕਿਸਾਨੀ 'ਤੇ ਨਿਰਭਰ ਕਰਦੀ ਹੈ। ਅੱਜ ਕਿਸਾਨ ਪੰਜਾਬ ਦਾ ਇੱਕ ਇੱਕ ਦੁਖੀ ਹੈ। ਇਸੇ ਤਰ੍ਹਾਂ ਭਾਵੇਂ ਦੇਖੋ ਜਦੋਂ ਕੋਈ ਕਾਨੂੰਨ ਹੁੰਦਾ ਦੇਸ਼ ਦਾ, ਉਹ ਸਾਰੇ ਸਿਟੀਜ਼ਨ ਜਿਹੜੇ ਦੇਸ਼ ਦੇ ਹੈ, ਸਾਰੀ ਦੁਨੀਆ ਦੇ ਲੋਕ ਜਿਹੜੇ ਹੈ, ਉਹਨਾਂ ਲਈ ਇੱਕ ਕਾਨੂੰਨ ਹੁੰਦਾ। ਅਸੀਂ ਜੇ ਆਵਾਜ਼ ਉਠਾਈ ਸੀ ਬੰਦੀ ਸਿੱਖਾਂ ਦੇ ਸੰਬੰਧ ਵਿੱਚ, ਉਹਦਾ ਕਾਰਨ ਕੀ ਸੀਗਾ ਕਿ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋਈਆਂ ਸੀ ਉਹ ਸਜ਼ਾਵਾਂ ਉਹ ਪੂਰੀਆਂ ਕਰ ਚੁੱਕੇ ਸੀ, ਉਸ ਤੋਂ ਵੱਧ ਸਮਾਂ ਜਿਹੜਾ ਸੀ ਉਹਨਾਂ ਨੂੰ ਜੇਲ੍ਹਾਂ ਵਿੱਚ ਹੋ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਉਠਾਈ ਸੀ ਕਿ ਤੁਸੀਂ ਇਹਨਾਂ ਨੂੰ ਬੰਦੀ ਸਿੱਖਾਂ ਨੂੰ ਉਹਨਾਂ ਦੀ ਬੰਦੀ ਕਾਰਵਾਈ ਕਰੋ ਜਿਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕਾਨੂੰਨ ਅਨੁਸਾਰ। ਜੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਤੇ ਉਹਨਾਂ ਨੂੰ ਰਿਹਾਈ ਕਰਨੀ ਚਾਹੀਦੀ ਹੈ। ਫਿਰ ਕਿਹੜੀ ਸਜ਼ਾ? ਜਦੋਂ ਕਤਲ ਦੇ ਕੇਸ ਦਰਜ ਹੋਏ, ਕਤਲ ਦੀ ਸਜ਼ਾ ਕਿੰਨੀ ਹੁੰਦੀ ਹੈ? 14 ਸਾਲ ਹੁੰਦੀ ਹੈ, ਉਮਰ ਕੈਦ ਹੁੰਦੀ ਹੈ। ਜਿਹੜੀ ਸਜ਼ਾ ਹੈ ਉਹਨੂੰ ਸਜ਼ਾ ਦੀ ਤਰ੍ਹਾਂ ਉੱਤੇ ਕਰੋ ਤਾਂ ਜੋ ਉਹ ਮਨੁੱਖ ਜਿਹੜਾ ਬਾਹਰ ਆ ਕੇ ਆਪਣੀ ਜ਼ਿੰਦਗੀ ਜੀ ਸਕੇ। ਸੋ ਇਹਦਾ ਵਿੱਚੋਂ ਵੀ ਕੋਈ ਗੱਲ ਜਿਹੜੀ ਸੀ ਪ੍ਰਧਾਨ ਮੰਤਰੀ ਜੀ ਨੇ ਉਦੋਂ ਐਲਾਨ ਕੀਤਾ ਸੀ 550 ਸਾਲਾਂ ਦੇ ਉੱਤੇ ਕਿ ਇਹ ਸਾਰੇ ਬੰਦੀ ਸਿੱਖ ਜਿਹੜੇ 8 ਨਾਮ ਦਿੱਤੇ ਸੀ ਉਹਨਾਂ ਨੇ, ਇਹ ਰਿਹਾਅ ਕਰ ਦਿੱਤੇ ਜਾਣਗੇ। ਪਰ ਦੁੱਖ ਵੀ ਇਸ ਗੱਲ ਦਾ ਲੱਗਾ ਕਿ ਗੁਰੂ ਨਾਨਕ ਸਾਹਿਬ ਜੀ ਦਾ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਹੋਵੇ, 550 ਸਾਲਾਂ ਦਾ ਦਿਹਾੜਾ ਹੋਵੇ ਇਤਿਹਾਸਕ, ਉਹਦੇ ਉੱਤੇ ਵਾਅਦੇ ਕੀਤੇ ਗਏ ਹੋਣ, ਐਲਾਨ ਕੀਤਾ ਗਿਆ ਹੋਵੇ, ਨੋਟੀਫਿਕੇਸ਼ਨ ਤੱਕ ਵੀ ਹੋ ਗਈ ਸੀ, ਫਿਰ ਉਹਨਾਂ ਦਾ ਕਾਰਨ ਕੀ ਬਣਿਆ? ਇਸੇ ਤਰ੍ਹਾਂ ਬਾਅਦ ਵਿੱਚ ਵੀ ਜਿਹੜੀ ਸਾਡੇ ਅੱਜ ਪੰਜਾਬ ਦੀ ਜਾਂ ਦੇਸ਼ ਦੀ ਹਾਲਾਤ ਬਣੇ ਹੈ, ਤੁਸੀਂ ਜਦੋਂ ਕਿਤੇ ਅਸੀਂ ਗੱਲ ਕਰਦੇ ਹਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ, ਮੇਰਾ ਖਿਆਲ ਹੈ ਕਿ ਇਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਉਹ ਸਾਰੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਅੱਜ ਇੰਨੀ ਕਮਜ਼ੋਰ ਹੋ ਪਈ ਹੈ, ਭਾਵੇਂ ਉਹ ਪੰਜਾਬ ਦੀ ਹੋਵੇ ਜਾਂ ਕਿਸੇ ਸਟੇਟ ਦੀ ਹੋਵੇ, ਦੇਸ਼ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਸਾਰੀ ਤਾਲਮੇਲਤਾ ਲਿਆਉਣੀ ਹੈ। ਹੁਣ ਜਿਹੜਾ ਪੰਜਾਬ ਹੈ, 50 ਕਿਲੋਮੀਟਰ ਤੱਕ ਤੇ BSF ਲੱਗੀ ਹੋਈ, ਹੁਣ ਪੰਜਾਬ ਆਜ਼ਾਦ ਕਿੱਥੇ ਰਹਿ ਗਿਆ? ਚਲੋ ਜਗੀਰ ਕੌਰ ਜੀ, ਜਗੀਰ ਕੌਰ ਜੀ, ਮੈਂ ਸਵਾਲ ਕਰ ਰਿਹਾ ਸੀ ਤੁਹਾਨੂੰ, ਜੇ ਮੈਂ ਗਲਤ ਹੋਇਆ ਮੈਨੂੰ ਕਰੈਕਟ ਵੀ ਕਰ ਦਿਓ ਤੁਸੀਂ। ਤੁਹਾਡੀ ਪਾਰਟੀ ਨੇ ਕਿਤੇ ਇਹ ਤਾਂ ਨਹੀਂ ਕਿਹਾ ਕਿ ਅਸੀਂ BJP ਨਾਲ ਨਾਤਾ ਜੋੜਾਂਗੇ ਹੀ ਨਹੀਂ? ਤੁਹਾਡੀ ਪਾਰਟੀ ਨੇ ਇਹ ਕਿਹਾ ਕਿ ਸਾਡੀਆਂ ਆਹ ਸ਼ਰਤਾਂ 3 ਮੁੱਖ, ਜੇ ਤੁਸੀਂ ਇਹਨਾਂ ਦਾ ਹੱਲ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਹਾਂ। ਤੁਹਾਡੀ ਪਾਰਟੀ ਨੇ ਕਿਤੇ ਇਹ ਤਾਂ ਨਹੀਂ ਕਿਹਾ ਨਾ ਅਸੀਂ ਨਾਤਾ ਨਹੀਂ ਜੋੜਾਂਗੇ? ਪੱਤੇ ਖੁੱਲ੍ਹੇ ਆ ਨਾ? ਇਹ ਨਹੀਂ, ਅਸੀਂ ਇਹ ਕਿਹਾ ਕਿ ਜਿਹੜੇ ਸਾਡੇ ਪੰਜਾਬ ਦੇ ਪੰਥ ਦੇ ਮਸਲੇ ਹੈ ਉਹ ਹੱਲ ਕਰੋ। ਪੰਥ ਦੇ ਮਸਲੇ ਵੀ ਜਿਹੜੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਸੀ, ਸਿੱਧੀ ਦਖਲਅੰਦਾਜ਼ੀ ਹੋਈ, ਹਰਿਆਣਾ ਕਮੇਟੀ ਬਣੀ, ਗੁਰਦੁਆਰਾ ਤਖਤ ਸ੍ਰੀ ਨੰਦੇੜ ਸਾਹਿਬ ਉੱਥੇ ਸਿੱਧੀ ਬੋਰਡ ਦੇ ਵਿੱਚ ਦਖਲਅੰਦਾਜ਼ੀ ਹੋਈ, ਤੋੜ ਕੇ ਸਾਰੀਆਂ ਜੋ ਸਿਧਾਂਤਕ ਤੌਰ ਦੇ ਉੱਤੇ ਸਾਡੇ ਕਾਨੂੰਨ ਸੀ ਉਹ ਤੋੜ ਦਿੱਤੇ ਗਏ, ਨਵੇਂ ਕਾਨੂੰਨ ਬਣਾ ਕੇ ਸਿੱਧੇ ਦੇ ਸਿੱਧੇ ਨੋਮੀਨੇਸ਼ਨ ਆ ਗਈ, ਪਟਨਾ ਸਾਹਿਬ ਵੀ ਇਸੇ ਤਰ੍ਹਾਂ। ਸੋ ਦਿੱਲੀ ਕਮੇਟੀ ਵਿੱਚ ਵੀ ਇਸੇ ਤਰ੍ਹਾਂ। ਬੜੇ ਦੁੱਖ ਦੀ ਗੱਲ ਹੈ, ਦੇਖੋ ਜਦੋਂ ਵੀ ਕਿਤੇ ਕੋਈ ਗੱਲ ਹੋਵੇ ਅਸੀਂ ਸ਼ਰਤਾਂ ਤਹਿਤ, ਅਸੀਂ ਆਪਣੀਆਂ ਲੋੜਾਂ ਅਨੁਸਾਰ, ਸਾਡੀਆਂ ਜੋ ਸਾਡੀਆਂ ਮੁਸ਼ਕਲਾਂ ਹਨ, ਜਦ ਤੱਕ ਉਹ ਹੱਲ ਕਰਨ ਦੀ ਗੱਲ ਨਹੀਂ ਕਰਦੇ, ਕੀ ਫਾਇਦਾ ਫਿਰ ਸਰਕਾਰ ਵਿੱਚ ਰਹਿਣ ਦਾ, ਕੀ ਉੱਥੇ ਜਾ ਕੇ ਬੈਠਣ ਦਾ ਫਾਇਦਾ? ਸੋ ਇਸ ਕਰਕੇ ਸੋਚਿਆ ਕਿ ਜਿੰਨਾ ਕੁ ਸਾਡੇ ਲੋਕਾਂ 'ਚ ਰੋਸ ਹੈ, ਉਹਨਾਂ ਲੋਕਾਂ ਦੇ ਰੋਸ ਨੂੰ ਤਾਂ ਆਪਾਂ ਸੁਣ ਲਈਏ ਕਮ ਸੇ ਕਮ। ਵਿਦੇਸ਼ ਵਿੱਚ ਤੁਸੀਂ ਦੇਖ ਲਓ, ਵਿਦੇਸ਼ ਦੇ ਲੋਕ ਵੀ ਕਹਿੰਦੇ ਆ ਖੇਤਰੀ ਪਾਰਟੀ ਚਾਹੀਦੀ ਹੈ, ਉਹ ਸਾਡੀ ਗੱਲ ਤਾਂ ਕਰੇ। ਨੈਸ਼ਨਲ ਪਾਰਟੀਆਂ ਦੀਆਂ ਮਜਬੂਰੀਆਂ ਨੇ ਜੀ, ਹੁਣ ਨੈਸ਼ਨਲ ਪਾਰਟੀ, ਆਮ ਆਦਮੀ ਪਾਰਟੀ, ਕਾਂਗਰਸ ਇਕੱਠੀ ਹੋ ਗਈ ਹੈ ਬਾਹਰ ਸਟੇਟਾਂ ਵਿੱਚ, ਇੱਥੇ ਜਿਹੜੇ ਆ ਵੱਖਰੇ ਵੱਖਰੇ ਬਾਹਰ ਇਕੱਠੇ ਹੋਏ ਪਏ ਆ। ਹੁਣ ਪਾਣੀਆਂ ਦਾ ਮਸਲਾ ਜਦੋਂ ਹੁੰਦਾ, ਨੈਸ਼ਨਲ ਪਾਰਟੀ ਹਰਿਆਣੇ ਨੂੰ ਵੀ ਦੇਖਦੀ ਹੈ,
ਨੈਸ਼ਨਲ ਪਾਰਟੀ ਮੈਂ ਰਾਜਸਥਾਨ ਦੀ ਦੇਖੀ, ਮੈਂ ਇੱਕ ਸਵਾਲ ਕਰ ਰਿਹਾ ਜਗੀਰ, ਪਾਕਿਸਤਾਨ ਦਾ ਬੇਟਾ ਵੀ ਹੋਵੇ। ਠੀਕ, ਮੈਂ ਜਗੀਰ ਕੌਰ ਜੀ ਇੱਕ ਸਵਾਲ ਕਰ ਰਿਹਾ, ਜੇ ਤੁਹਾਨੂੰ ਲੱਗਦਾ ਹੋਇਆ ਸਵਾਲ ਦਾ ਜਵਾਬ ਦੇਣਾ ਚਾਹੁੰਦੇ ਤੁਸੀਂ ਦੇ ਦਿਓ, ਕੋਈ ਮਜਬੂਰੀ ਨਹੀਂ ਹੈਗੀ। ਜਗੀਰ ਕੌਰ ਜੀ, ਜਗੀਰ ਕੌਰ ਜੀ, ਤੁਸੀਂ ਰੇਸ਼ੋ ਦੱਸ ਸਕਦੇ ਹੋ ਕਿ ਕਿਸ ਰੇਸ਼ੋ ਦੇ ਤਹਿਤ ਇਹ ਫੈਸਲਾ ਹੈ ਕਿ ਬੀਜੇਪੀ ਨਾਲ ਇਹਨਾਂ ਸ਼ਰਤਾਂ ਦੇ ਤਹਿਤ ਹੀ ਸਮਝੌਤਾ ਹੋਊਗਾ, ਨਹੀਂ ਤਾਂ ਨਹੀਂ ਹੋਊਗਾ? ਕੋਰ ਕਮੇਟੀ ਦੇ ਮੈਂਬਰ ਬੈਠੇ ਸੀ, ਕਿਸ ਰੇਸ਼ੋ ਦੇ ਤਹਿਤ ਇਹ ਫੈਸਲਾ ਹੋਇਆ? ਨਹੀਂ, ਰੇਸ਼ੋ ਕੋਈ ਨਹੀਂ ਸੀ, ਸੀਟਾਂ ਦੀ ਕੋਈ ਗੱਲ ਨਹੀਂ ਹੋਈ, ਸਾਰੇ ਇਸ ਮੂਡ ਵਿੱਚ ਹੀ ਸੀਗੇ ਕਿ ਜੇ ਸਾਡੀਆਂ ਲੋੜਾਂ ਸਾਡੀਆਂ ਮੁਸ਼ਕਲਾਂ ਦਾ ਕੋਈ ਹੱਲ ਨਹੀਂ ਕੱਢ ਰਹੀ ਸਰਕਾਰ। 5 ਸਾਲ ਅਸੀਂ ਲਗਾਤਾਰ 10 ਸਾਲ ਬੈਠਿਆਂ ਨੂੰ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੋ ਕੇ ਔਰ ਮਨਿਸਟਰ ਸਾਡੀ ਉੱਥੇ ਬੈਠੀ ਹੋਈ ਹੈ, ਜੇ ਸਾਡੀਆਂ ਉਦੋਂ ਗੱਲਾਂ ਨਹੀਂ ਸੁਣੀਆਂ ਗਈਆਂ ਕਿ ਹੁਣ ਸਾਂਝੇ ਤੌਰ ਤੇ ਚੋਣ ਲੜਨ ਦਾ ਕੀ ਹੈ? ਮੈਂ ਰੇਸ਼ੋ ਇਹ ਪੁੱਛ ਰਿਹਾ, ਜਿਵੇਂ 20-22 ਮੈਂਬਰ, ਰੇਸ਼ੋ ਨਹੀਂ, 20-22 ਮੈਂਬਰ ਤੁਸੀਂ ਕੋਰ ਕਮੇਟੀ ਦੇ ਬੈਠੇ ਹੋਵੋਗੇ, 24 ਬੈਠੇ ਹੋਵੋਗੇ, 20-22 ਬੈਠੇ ਹੋਵੋਗੇ। ਰੇਸ਼ੋ ਤਕਰੀਬਨ ਆਲਮੋਸਟ ਜਦੋਂ ਫੈਸਲਾ ਹੋਇਆ ਨਹੀਂ, ਉਹ ਸਰਬਸੰਮਤੀ ਸੀ, ਸਰਬਸੰਮਤੀ ਸੀ, ਤੁਸੀਂ ਰੇਸ਼ੋ ਨਹੀਂ ਦੱਸ ਸਕਦੇ? ਇਸ ਸੁਝਾਅ 2-4 ਵਿਅਕਤੀਆਂ ਦੇ ਕੋਈ ਆਏ ਹੈ, ਲੇਕਿਨ ਉਹ ਵੀ ਕਹਿੰਦੇ ਸੀ ਸ਼ਰਤਾਂ ਤਹਿਤ, ਉਹਨਾਂ ਸ਼ਰਤਾਂ ਤਹਿਤ ਕਿਹਾ ਔਰ ਜਦੋਂ ਫੈਸਲਾ ਹੋਇਆ ਉਦੋਂ ਸਰਬਸੰਮਤੀ ਨਾਲ ਹੀ ਹੋਇਆ। ਨਿੱਜੀ ਸਵਾਲ ਕਰ ਲਾ, ਤੁਸੀਂ ਅਪੋਜ਼ ਕੀਤਾ ਸੀ ਜਾਂ ਸਪੋਰਟ ਕੀਤਾ ਸੀ? ਨਹੀਂ, ਮੈਂ ਤੇ ਇਹ ਸਪੋਰਟ ਕੀਤੀ ਸੀ ਵੀ ਸਾਨੂੰ ਆਪਣੀ ਚੋਣ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਲੜਨੀ ਚਾਹੀਦੀ ਹੈ। ਚਲੋ, ਮੈਂ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ। ਬੀਬੀ ਜਗੀਰ ਖੁਰਾ ਤੋਂ ਬਹੁਤ ਸਾਰੇ ਸਵਾਲ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਵਾਪਸ ਆ ਰਹੇ ਹਾਂ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਜਗੀਰ ਕੌਰ ਹਰੀ ਸਾਡੇ ਨਾਲ ਨੇ, ਸਾਬਕਾ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਪ੍ਰਬੰਧਕ ਕਮੇਟੀ ਦੇ ਸਾਬਕਾ ਕੈਬਨਿਟ ਮੰਤਰੀ ਨੇ। ਜਗੀਰ ਕੌਰ ਹਰੀ ਇਸ ਤੋਂ ਪਹਿਲਾਂ ਖਡੂਰ ਸਾਹਿਬ ਇਲੈਕਸ਼ਨ ਵੀ ਲੜ ਚੁੱਕੇ ਆ। ਜਗੀਰ ਕੌਰ ਜੀ, ਖਡੂਰ ਸਾਹਿਬ ਦੁਬਾਰਾ ਇਲੈਕਸ਼ਨ ਲੜਨ ਦੀ ਇੱਛਾ ਕਿਉਂ ਨਹੀਂ ਜਿਤਾ ਰਹੇ ਤੁਸੀਂ? ਇਸ ਕਰਕੇ ਨਹੀਂ ਜਿਤਾ ਰਹੇ ਕਿ ਪਿਛਲੀ ਵਾਰ ਆ ਜਿਹੜਾ ਵਿਰੋਧ ਤੁਹਾਡਾ ਇੰਟਰਨਲ ਹੋ ਗਿਆ ਸੀਗਾ, ਜਾਂ ਕੋਈ ਵਜ੍ਹਾ ਹੋਰ ਹੈ? ਵੈਸੇ ਤਾਂ ਜੀ ਮੈਂ ਸ਼ੁਰੂ ਤੋਂ ਨਹੀਂ ਸੀ ਚਾਹਿਆ ਕਿ ਮੈਂ ਪਾਰਲੀਮੈਂਟ ਚੋਣ ਲੜਾਂ, ਪਿਛਲੀ ਵਾਰ ਵੀ ਮੈਂ ਨਹੀਂ ਸੀ ਚਾਹੁੰਦੀ। ਉਦੋਂ ਪ੍ਰਧਾਨ ਸਾਹਿਬ ਨੇ ਮੈਨੂੰ ਬਾ ਹੁਕਮ ਉੱਥੇ ਚੋਣ ਲੜਾਈ। ਇਹ ਠੀਕ ਹੈ ਕਿ ਬਹੁਤ ਅੱਛੀਆਂ ਵੋਟਾਂ ਮੈਨੂੰ ਮਿਲੀਆਂ, ਤਕਰੀਬਨ 3.25 ਲੱਖ ਵੋਟ ਉੱਥੇ ਪਈ। ਇਸ ਗੱਲ ਦਾ ਵੀ ਮੈਨੂੰ ਥੋੜ੍ਹਾ ਜਿਹਾ ਹੈ ਕਿ ਪਿਛਲੀ ਵਾਰੀ ਵਿੱਚੋਂ ਹੀ ਸਾਡੇ ਕੁਝ ਲੀਡਰਾਂ ਨੇ ਵਿਰੋਧ ਕੀਤਾ। ਵਿਰੋਧ ਮੀਨਸ ਕਿ ਦੂਜਿਆਂ ਨੇ ਸਪੋਰਟ ਕਰਾ ਦਿੱਤੀ ਅਤੇ ਮੇਰੇ ਖਿਲਾਫ਼ ਵੋਟਾਂ ਪੈ ਗਈ, ਜਿਹਦੇ ਨਾਲ ਮੇਰਾ ਨੁਕਸਾਨ ਹੋਇਆ। ਮੈਨੂੰ ਪਤਾ ਸੀਗਾ ਕਿ ਚੋਣ ਅਸੀਂ ਜਿੱਤ ਰਹੇ ਸੀ, ਪਰ ਨੁਕਸਾਨ ਹੋਣ ਦਾ ਮੈਨੂੰ ਇਕੱਲੀ ਨੂੰ ਨੁਕਸਾਨ ਨਹੀਂ ਹੋਇਆ, ਇਹ ਪਾਰਟੀ ਦਾ ਨੁਕਸਾਨ ਹੋਇਆ। ਸੋ ਮੈਂ ਇਹ ਵੀ ਸੋਚਿਆ ਕਿ ਜੇ ਉੱਥੇ ਲੋਕਲ ਲੀਡਰ ਕੋਈ ਮੇਰਾ ਨੁਕਸਾਨ ਕਰਦੇ ਆ ਤਾਂ ਮੈਨੂੰ ਜਾਣ ਦਾ ਕੀ ਫਾਇਦਾ, ਕਿਉਂਕਿ ਮੇਰਾ ਹਲਕਾ ਦੇ ਵਿੱਚ ਪੈਂਦਾ ਨਹੀਂ, ਮੇਰਾ ਹਲਕਾ ਤਾਂ ਹੁਸ਼ਿਆਰਪੁਰ 'ਚ ਪੈਂਦਾ। ਸਾਰਾ ਮੈਂ ਬਾਹਰਲੇ ਹਲਕੇ ਜਿਹੜੇ ਆ ਦੂਜੇ, ਉਹਨਾਂ ਵਿੱਚ ਹੀ ਮੈਂ ਜਾ ਕੇ ਵੋਟ ਮੰਗਣੀ ਸੀ, ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਉਹਨਾਂ ਹਲਕਿਆਂ ਦੇ ਵਿੱਚ ਬਹੁਤ ਸਾਰੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਵੀ ਨੇ, ਮੁਲਾਜ਼ਮ ਵੀ ਨੇ, ਮੈਂਬਰ ਵੀ ਨੇ, ਔਰ ਸਤਿਕਾਰ ਵੀ ਕਰਦੇ ਆ, ਪੰਥਕ ਸੋਚ ਵਾਲੇ ਵੀ ਮੇਰਾ ਸਤਿਕਾਰ ਕਰਦੇ ਆ। ਪਰ ਜਦੋਂ ਕੋਈ ਲੀਡਰ ਬਹੁਤੇ ਖੁੱਲ੍ਹ ਕੇ ਨਾ ਚੱਲਣ, ਜਦੋਂ ਕੋਈ ਲੀਡਰ ਬਹੁਤਾ ਇੱਕ ਦੂਜੇ ਨਾਲ ਈਰਖਾ ਕਰਦੇ ਰਹਿਣ, ਤੇ ਫਿਰ ਉਹਨਾਂ ਦਾ ਆਪਸੀ ਵਿੱਚ ਈਰਖਾ ਹੋਵੇ, ਮੇਰੇ ਨਾਲ ਸ਼ਾਇਦ ਨਹੀਂ ਸੀ ਪਰ ਆਪਸੀ ਲੀਡਰਾਂ ਦੀ ਲੀਡਰਾਂ ਨਾਲ ਈਰਖਾ ਸੀ, ਇਸ ਕਰਕੇ ਮੇਰਾ ਨੁਕਸਾਨ ਹੋਇਆ। ਫਿਰ ਮੇਰਾ ਮਨ ਨਹੀਂ ਕੀਤਾ ਕਿ ਮੈਂ ਉੱਥੇ ਜਾ ਕੇ ਚੋਣ ਲੜਾਂ, ਤੇ ਜੇ ਪਾਰਟੀ ਕਹਿੰਦੀ, ਹੋ ਸਕਦਾ ਕਿ ਮੇਰੀ ਮਜਬੂਰੀ ਬਣ ਜਾਂਦੀ, ਪਰ ਮੈਂ ਵੀ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਮੇਰੀ ਚੋਣ ਦੀ ਕੋਈ ਇੱਛਾ ਨਹੀਂ। ਤੇ ਉਹਨਾਂ ਨੇ ਪੁੱਛਿਆ ਨਹੀਂ ਗਾ ਬੀਬੀ ਜੀ ਇੱਛਾ ਕੀ ਹੈ, ਤੁਸੀਂ ਵਾਪਸ ਆ ਰਹੇ ਹੋ? ਨਹੀਂ, ਮੈਂ ਕੋਈ ਵੀ ਨਹੀਂ ਇੱਛਾ ਕੀ, ਮੈਂ ਸਟੇਜ ਤੇ ਕਹਿਤਾ ਸੀ ਮੇਰੀ ਕੋਈ ਇੱਛਾ ਨਹੀਂ। ਜਦੋਂ ਤੁਸੀਂ ਪਾਰਟੀ ਛੱਡੀ ਹੈ ਜਾਂ ਪਾਰਟੀ ਤੋਂ ਤੁਹਾਨੂੰ ਕੱਢਿਆ ਗਿਆ, ਜਦੋਂ ਤੁਸੀਂ ਪਾਰਟੀ 'ਚ ਵਾਪਸੀ ਕਰ ਰਹੇ ਹੋ ਜਾਂ ਤੁਹਾਨੂੰ ਵਾਪਸੀ ਕਰਾਇਆ ਜਾ ਰਿਹਾ, ਉਹ ਤੁਸੀਂ ਆਪਦੇ ਵਰਕਰਾਂ ਨਾਲ, ਆਪਦੇ ਹਮਾਇਤੀਆਂ ਨਾਲ ਗੱਲਬਾਤ ਕਰਦੇ ਹੋ? ਕਿਸ ਤਰੀਕੇ ਸਾਰੀ ਸਾਰਾ ਪ੍ਰੋਸੀਜਰ ਹੁੰਦਾ? ਪ੍ਰੋਸੀਜਰ ਤੇ ਜੀ ਦੇਖੋ, ਜਦੋਂ ਉਹਨਾਂ ਨੇ ਮੈਨੂੰ ਟੈਲੀਫੋਨ ਬਾਰ ਬਾਰ ਕਰਦੇ, ਸਾਰੇ ਲੀਡਰ ਕਹਿੰਦੇ ਸੀ, ਸਾਰੇ ਇੱਕ ਨਹੀਂ
ਕੱਲੇ ਕੱਲੇ ਲੀਡਰ ਨੇ ਮੈਨੂੰ ਅਪਰੋਚ ਕੀਤੀ ਔਰ ਕੱਲੇ ਕੱਲੇ ਰੋਜ਼ ਹੀ ਮਿਲਦੇ ਸੀ, ਅਸੀਂ ਇਕੱਠੇ ਰਹਿੰਦੇ ਸੀਗੇ ਜੀ, ਜਿੰਨੇ ਵਰਕਰ ਸੀ ਜਿੰਨੇ ਲੀਡਰ ਸੀ ਆਲਮੋਸਟ ਅਸੀਂ ਕਈ ਵਾਰੀ ਇਕੱਠੇ ਹੋਏ ਹਾਂ, ਵਿਆਹ ਸ਼ਾਦੀਆਂ 'ਤੇ ਵੀ, ਦੁੱਖਾਂ ਸੁੱਖਾਂ 'ਚ ਵੀ, ਮੀਟਿੰਗਾਂ ਵੀ ਕਰਦੇ ਰਹੇ ਹਾਂ, ਔਰ ਇਕੱਲੇ ਇਕੱਲੇ ਦੇ ਮੈਂ ਘਰ ਵੀ ਗਈ, ਲੀਡਰਾਂ ਦੇ ਘਰਾਂ 'ਚ ਵੀ ਗਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਲੀਡਰਾਂ ਨੂੰ ਵੀ ਮਿਲਦੇ ਰਹੇ ਹਾਂ ਔਰ ਸਾਰੇ ਕਹਿੰਦੇ ਸੀ ਵੀ ਪਲੇਟਫਾਰਮ 'ਤੇ ਬੀਬੀ ਜੀ ਇਕੱਠੇ ਹੋ ਜਾਓ ਤੁਸੀਂ ਆ ਜਾਈਏ, ਮੈਂ ਉਹਨੂੰ ਕਿਹਾ ਮੈਂ ਛੱਡਦੀ ਨਹੀਂ, ਜਦੋਂ ਤੁਹਾਡੇ ਤੁਸੀਂ ਡਿਊਟੀ ਲਾਓਗੇ ਕੰਮ ਕਰਾਂਗੀ ਮੈਂ, ਤੁਸੀਂ ਮੈਨੂੰ ਉੱਥੋਂ ਬਾਹਰ ਕੀਤਾ ਸੀਗਾ, ਮੈਂ ਇਸ ਕਰਕੇ ਕੰਮ ਕਰਨਾ ਬੰਦ ਕਰ ਦਿੱਤਾ, ਪਰ ਮੈਂ ਪਾਰਟੀ ਦਾ ਕੰਮ ਨਹੀਂ ਬੰਦ ਕੀਤਾ, ਤੁਹਾਡੇ ਕੋਲ ਆਉਣਾ ਬੰਦ ਕੀਤਾ, ਮੀਟਿੰਗ 'ਚ ਆਉਣਾ ਬੰਦ ਕੀਤਾ। ਸੋ ਜਦੋਂ ਫਿਰ ਮੈਂ ਸਾਰੇ ਵਰਕਰਸ ਨੂੰ ਇਕੱਲਿਆਂ ਇਕੱਲਿਆਂ ਨੂੰ ਆਪਣੇ ਇਲਾਕੇ ਨੂੰ ਖਾਸ ਕਰਕੇ ਇਕੱਲੇ ਇਕੱਲੇ ਮੈਂ ਵਰਕਰ ਨਾਲ ਗੱਲ ਕੀਤੀ ਔਰ ਇਕੱਲਿਆਂ ਨੂੰ ਫਿਰ ਮੈਂ ਇਹ ਵੀ ਕਿਹਾ ਕੀ ਕਰਨਾ ਚਾਹੀਦਾ, ਉਹ ਕਹਿੰਦੇ ਪਾਰਟੀ ਦੇ ਉੱਤੇ ਬੀਬੀ ਜੀ ਆਪਾਂ ਕੰਮ ਕਰਨਾ, ਨਾ ਅਸੀਂ ਛੱਡਣੀ ਨਾ ਤੁਸੀਂ ਛੱਡਣੀ, ਇੱਕ ਵੀ ਵਰਕਰ ਤੁਸੀਂ ਹੈਰਾਨ ਹੋਵੋਗੇ, ਹਲਕਾ ਪਲੱਤ ਦਾ ਕੋਈ ਵਰਕਰ ਜਿਹੜਾ ਪਾਰਟੀ ਛੱਡ ਕੇ ਨਹੀਂ ਗਿਆ, ਕੋਈ ਵਰਕਰ ਇੱਧਰ ਉੱਧਰ ਨਹੀਂ ਹੋਇਆ, ਸਾਰੇ ਮੇਰੇ ਨਾਲ ਪੂਰੇ ਸਹਿਯੋਗੀ ਰਹੇ। ਇਸ ਕਰਕੇ ਮੈਨੂੰ ਇਸ ਗੱਲ ਦਾ ਮਾਣ ਹੈ ਮੇਰੇ ਇਲਾਕੇ ਦੇ ਉੱਤੇ ਕਿ ਸਾਰੇ ਪੰਥਕ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਸੁਨਹਿਰੀ ਵੇਖਣਾ ਚਾਹੁੰਦੇ ਹੈ, ਪਰ ਅੱਜ ਦੁੱਖ ਹੈ, ਪੀੜਾ ਹੈ ਸਾਨੂੰ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜੇ ਥੱਲੇ ਗਿਆ, ਕਮਜ਼ੋਰ ਹੋਇਆ, ਸਾਡੇ ਵਾਸਤੇ ਇੱਕ ਬਹੁਤ ਵੱਡਾ ਇਹ ਦੰਦ ਹੈ। ਜਗੀਰ ਕੌਰ ਜੀ, ਜਦੋਂ ਤੁਸੀਂ ਵੱਖ ਹੋਏ ਸੀਗੇ ਤਾਂ ਤੁਸੀਂ SGPC ਪ੍ਰਧਾਨ ਦੇ ਲਈ ਆਪਦੇ ਆਪ ਨੂੰ ਅੱਗੇ ਕੀਤਾ ਸੀਗਾ, ਤੁਹਾਨੂੰ ਸਮਰਥਨ ਵੀ ਬਹੁਤ ਵੱਡੀ ਪੱਧਰ 'ਤੇ ਮਿਲ ਗਿਆ ਸੀਗਾ, ਮੇਰਾ ਖਿਆਲ 42 ਵੋਟਾਂ ਤੁਹਾਨੂੰ ਪਈਆਂ ਹੋਣਗੀਆਂ ਜਗੀਰ ਕੌਰ ਜੀ, ਅਤੇ ਇਸ ਵਾਰ ਤੁਸੀਂ ਆਪ ਨਹੀਂ ਅੱਗੇ ਆਏ ਅਤੇ ਕਿਸੇ ਹੋਰ ਨੂੰ ਅੱਗੇ ਕੀਤਾ ਅਤੇ ਉਹਨੂੰ ਸਮਰਥਨ ਵੀ ਘੱਟ ਗਿਆ ਜਗੀਰ ਕੌਰ ਜੀ, ਉਹਦੀ ਵਜ੍ਹਾ ਜਾਣ ਸਕਦੇ ਹਾਂ? ਤੁਸੀਂ ਆਪ ਕਿਉਂ ਨਹੀਂ ਅੱਗੇ ਆਏ, ਜਾਂ ਪਹਿਲਾਂ ਤੋਂ ਹੀ ਗੱਲਬਾਤ ਚੱਲਦੀ ਪਈ ਸੀ ਵਾਪਸੀ ਕਰਨੀ ਹੈ, ਇਸ ਵਾਰ ਅੱਗੇ ਨਹੀਂ ਆਉਣਾ ਚਾਹੀਦਾ? ਨਹੀਂ, ਮੇਰੀ ਕਿਸੇ ਨੇ ਗੱਲ ਚੱਲੀ ਨਹੀਂ ਸੀ, ਇਹ ਤਾਂ ਮੇਰਾ ਮਨ ਸੀਗਾ ਕਿ ਮੈਂ ਜਾ ਕੇ ਜਦੋਂ ਸਾਰੇ ਬੈਠੇ ਸੀ, ਸਰਦਾਰ ਸੁਖਦੇਵ ਸਿੰਘ ਢੀਂਡ ਸਾਹਿਬ ਬੈਠੇ ਸੀ, ਬਾਕੀ ਸਾਰੇ ਬੈਠੇ ਸੀ, 5-7 ਲੀਡਰ, ਉਹਨਾਂ ਨਾਲ ਗੱਲ ਚੱਲੀ, ਉੱਥੇ ਮੀਟਿੰਗ ਹੋਈ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਬੀਬੀ ਜੀ ਸਰਦਾਰ ਬਲਵੀਰ ਸਿੰਘ ਕੌਣ ਸਜਾਂਦਾ ਕਿ ਮੈਨੂੰ ਕੈਂਡੀਡੇਟ ਬਣਾਇਆ ਜਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜੇ ਮੈਂ ਚਾਹੁੰਦੀ ਹਾਂ ਕਿ ਡੈਮੋਕਰੇਟਿਕ ਵੇ ਨਾਲ ਗੱਲ ਹੋਵੇ, ਤਾਂ ਜੇ ਪਾਰਟੀ 'ਚ ਕਿਸੇ ਨੇ ਕੋਈ ਇੱਛਾ ਜ਼ਾਹਰ ਕੀਤੀ ਹੈ ਉਹਦੀ ਸੁਣ ਲੈਣੀ ਚਾਹੀਦੀ। ਜੇ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਮੈਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ, ਉਹਨਾਂ ਨੂੰ ਖੜਾ ਕੀਤਾ ਸਾਰਿਆਂ ਨਾਲ ਰਲ ਕੇ, ਮੈਂ ਇਕੱਲੇ ਇਕੱਲੇ ਮੈਂਬਰਾਂ ਨੂੰ ਕਿਹਾ ਵੀ ਹੈ, ਪਰ ਉਹ ਕਹਿਣ ਲੱਗੇ ਤੁਸੀਂ ਹੁੰਦੇ ਤੇ ਵੋਟ ਪਾਉਣੀ ਸੀ, ਅਸੀਂ ਹੁਣ ਇਹ ਨਹੀਂ ਕਿ ਜਿਹਨੂੰ ਉਹ ਖੜਾ ਕਰਨਗੇ ਤੇ ਅਸੀਂ ਵੋਟ ਪਾਓ। ਮੇਰੇ ਕਹਿਣ ਦੇ ਉੱਤੇ ਵੀ ਉਹਨਾਂ ਨੇ ਇਸ ਗੱਲ ਨੂੰ ਨਹੀਂ ਮੰਨਿਆ, ਕਹਿੰਦੇ ਤੁਸੀਂ ਹੋਵੋਗੇ ਪਾ ਦਿਆਂਗੇ, ਓਦਾਂ ਨਹੀਂ। ਸੋ ਮੇਰਾ ਕਹਿਣ ਤੋਂ ਭਾਵ ਕਿ ਮੇਰੇ 'ਚ ਉਹਨਾਂ ਦਾ ਵਿਸ਼ਵਾਸ ਬਣਿਆ ਹੋਇਆ ਸੀ, ਮੈਂ ਲਗਾਤਾਰ ਕੰਮ ਵੀ ਕੀਤਾ ਸੀਗਾ, ਬਤੌਰ ਪ੍ਰਧਾਨ ਵੀ ਕੰਮ ਕੀਤਾ ਸੀ, ਸਾਂਝ ਬਣੀ ਹੁੰਦੀ ਹੈ, ਮੈਂਬਰਾਂ ਨੇ ਸਤਿਕਾਰ ਕੀਤਾ ਹੁੰਦਾ, ਵਿਸ਼ਵਾਸ ਵੀ ਹੁੰਦਾ ਉਹਨਾਂ ਨੂੰ, ਇਸ ਕਰਕੇ ਕੋਈ ਐਸੀ ਗੱਲ ਨਹੀਂ ਸੀਗੀ। ਉਹਨਾਂ ਨੂੰ ਨਹੀਂ ਪਈ ਵੋਟ, ਕੋਈ ਗੱਲ ਨਹੀਂ, ਦੂਜਿਆਂ ਨੂੰ ਪੈ ਗਈ, ਪ੍ਰਧਾਨ ਨੂੰ, ਸਾਡੀ ਸ਼੍ਰੋਮਣੀ ਕਮੇਟੀ ਦੇ ਇੱਕ ਗੱਲ 'ਤੇ ਮਾਣ ਹੈ ਸਾਨੂੰ, ਸ਼੍ਰੋਮਣੀ ਕਮੇਟੀ 'ਚ ਕਦੀ ਲੜਾਈ ਕਦੀ ਪਈ, ਚੋਣ ਹੁੰਦੀ ਹੈ ਬੜੇ ਸਤਿਕਾਰ ਨਾਲ ਹੁੰਦੀ ਹੈ, ਵੋਟਾਂ ਪਾਉਂਦੇ ਨੇ ਮੈਂਬਰ ਬੜੇ ਸਤਿਕਾਰ ਨਾਲ ਪਾਉਂਦੇ ਹੈ, ਜਿਹੜਾ ਚੁਣਿਆ ਜਾਵੇ ਅਸੀਂ ਵਧਾਈ ਦਿੰਦੇ, ਕਦੀ ਕੋਈ ਲੜਾਈ ਨਹੀਂ, ਕੋਈ ਕਿਸੇ ਨੇ ਇੱਕ ਦੂਜੇ ਖਿਲਾਫ ਨਹੀਂ ਬੋਲਣਾ। ਅੱਜ ਵੀ ਤੁਸੀਂ ਕਦੀ ਸੁਣੋ, ਮੈਂ ਕਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਖਿਲਾਫ ਜਾਂ ਉਹਦੀ ਕੁਰਸੀ ਦੇ ਖਿਲਾਫ ਕਦੀ ਕੋਈ ਵਚਨ ਨਹੀਂ ਕਿਹਾ, ਕਿਉਂਕਿ ਮੈਨੂੰ ਸਤਿਕਾਰ ਹੈ ਉਸ ਕੁਰਸੀ ਦਾ, ਉਸ ਕੁਰਸੀ ਨੂੰ ਕਮਜ਼ੋਰ ਨਹੀਂ ਕਰਨਾ ਚਾਹੀਦਾ, ਉਸ ਪਾਰਟੀ ਦੇ ਪ੍ਰਧਾਨ ਦੀ ਤੁਹੀਨ ਨਹੀਂ ਕਰਨੀ ਚਾਹੀਦੀ, ਪਰ ਜਿੱਥੇ ਕਿਤੇ ਗਲਤੀ ਨਜ਼ਰ ਆਉਂਦੀ ਹੈ ਉੱਥੇ ਮੈਂ ਜ਼ਰੂਰ ਕਹਿੰਦੀ। ਤੁਸੀਂ ਜਿਹੜਾ ਤੁਹਾਡਾ ਕਾਰਜਕਾਲ ਸੀਗਾ ਬਤੌਰ ਪ੍ਰਧਾਨ SGPC ਦੇ, ਤੁਸੀਂ ਉਸ ਕਾਰਜਕਾਲ ਨੂੰ ਸਫਲ ਹੀ ਕਹੋਗੇ, ਸਾਰੇ ਲੀਡਰ ਕਹਿੰਦੇ ਹੁੰਦੇ ਆ ਕਿ ਮੇਰੇ ਕਾਰਜਕਾਲ ਦੇ ਵਿੱਚ ਬਹੁਤ ਕੁਛ ਹੋਇਆ, ਤੁਸੀਂ ਉਹਨਾਂ ਚੀਜ਼ਾਂ ਨੂੰ ਗਿਣਾਉਂਦੇ ਵੀ ਹੋ, ਦੁਬਾਰਾ ਇੱਛਾ ਹੈ ਕਿ ਪ੍ਰਧਾਨਗੀ ਮਿਲੇ ਜਗੀਰ ਕੌਰ ਨੂੰ? ਦੇਖੋ, ਮੈਂ ਤੁਹਾਨੂੰ ਸੱਚਾਈ ਦੱਸਦੀ ਹੈ ਕਿ ਮੇਰੀ ਇੱਕ ਥੋੜ੍ਹਾ ਜਿਹਾ ਮੇਰੇ ਮਨ 'ਚ ਮਲਾਲ ਰਹਿੰਦਾ,
ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਟਰਮ ਹੈ ਜੀ ਸਮਾਂ, ਉਹ ਘੱਟੋ ਘੱਟ 2.5-3 ਸਾਲ ਉਹਨੂੰ ਮੌਕਾ ਮਿਲਣਾ ਚਾਹੀਦਾ ਹੈ। ਜਿਹੜਾ ਵੀ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਤੇ ਦੂਸਰਾ ਪ੍ਰਧਾਨ ਆ ਕੇ ਬੰਦ ਕਰ ਦਿੰਦਾ ਹੈ। ਮੇਰੀ ਇਹ ਰਹੀ ਹਮੇਸ਼ਾ, ਭਾਵੇਂ ਸਰਦਾਰ ਜਨਰਲ ਗੁਰਚਰਨ ਸਿੰਘ ਜੀ ਚੋੜਾ ਸਾਹਿਬ ਦੇ ਵੇਲੇ ਵੀ ਕੰਮ ਹੋਏ ਨਾ, ਮੈਂ ਉਹਨਾਂ ਨੂੰ ਅੱਗੇ ਵਧਾਇਆ, ਅੱਗੇ ਚੁੱਕਿਆ। ਜਦੋਂ ਵੀ ਮੈਂ ਪ੍ਰਧਾਨ ਬਣਦੀ ਰਹੀ ਹੈ, ਕੋਈ ਵੀ ਲੀਡਰ ਨੇ, ਕੋਈ ਵੀ ਪ੍ਰਧਾਨ ਨੇ ਕੰਮ ਸ਼ੁਰੂ ਕੀਤਾ ਉਹਨੂੰ ਅੱਗੇ ਕੀਤਾ। ਪਰ ਮੈਨੂੰ ਦੁੱਖ ਹੁੰਦਾ ਹੈ ਕਿ ਮੈਨੂੰ ਸਮਾਂ 1 ਸਾਲ ਮਿਲਦਾ, ਜੇ ਲੌਂਗੋਵਾਲ ਸਾਹਿਬ ਸੀ ਉਹ 3 ਸਾਲ ਬਣੇ ਹੋਏ, ਜੇ ਅੱਜ ਧਾਮੀ ਸਾਹਿਬ ਨੇ ਇਹਨਾਂ ਨੂੰ ਵੀ 3 ਸਾਲ ਹੋ ਗਏ। ਸੋ ਜਦੋਂ ਕੋਈ ਹੋਰ ਪ੍ਰਧਾਨ ਬਣਦਾ ਹੈ ਉਹਨਾਂ ਨੂੰ 3-3 ਸਾਲ 4-4 ਸਾਲ ਦਾ ਸਮਾਂ ਮਿਲਦਾ, ਲੇਕਿਨ ਜਦੋਂ ਮੈਂ ਬਣਦੀ ਹਾਂ ਉਦੋਂ 1 ਸਾਲ ਬਾਅਦ ਮੈਨੂੰ ਪਾਸੇ ਕਰ ਦਿੱਤਾ ਜਾਂਦਾ। ਬਸ ਮੇਰੇ ਮਨ 'ਚ ਇੱਕੋ ਹੀ ਹੈ ਕਿ ਬਹੁਤ ਸਾਰੇ ਮੈਂ ਸ਼ੁਰੂ ਕੀਤੀ ਸੀ ਘਰ ਘਰ ਅੰਦਰ ਧਰਮਸਾਲ ਲਹਿਰ, ਹਰ ਪਿੰਡ 'ਚ ਵਰਕਰ ਪਹੁੰਚ ਰਹੇ ਸੀ, ਹਰ ਪਿੰਡ 'ਚ ਪ੍ਰਚਾਰਕ ਪਹੁੰਚ ਰਹੇ ਸੀ ਔਰ ਲੋਕਾਂ ਨੂੰ ਜਾਗਰਿਤੀ ਕਰ ਰਹੇ ਸੀਗੇ ਧਰਮ ਪ੍ਰਤੀ, ਸਾਡੀ ਮਰਿਆਦਾ ਪ੍ਰਤੀ, ਪਾਣੀ ਪ੍ਰਤੀ, ਪ੍ਰਚਾਰ ਸੰਬੰਧੀ। ਪਰ ਉਹ ਗੱਲਾਂ ਮੇਰੀਆਂ ਅਧੂਰੀਆਂ ਰਹਿ ਗਈਆਂ। ਕਈ ਗੱਲਾਂ ਮੈਂ ਐਲਾਨ ਕੀਤੇ ਸੀਗੇ ਜਿਸ ਦਾ ਮੈਂ ਸਿੱਖ ਮਿਸ਼ਰੀ ਕਾਲਜ ਲੜਕੀਆਂ ਵਾਸਤੇ ਖੋਲਾਂਗੀ, ਕਿਉਂਕਿ ਸਾਨੂੰ ਲੱਗਦਾ ਕਿ ਲੜਕੀ ਜਦੋਂ ਪ੍ਰਚਾਰ ਕਰਦੀ ਹੈ ਨਾ ਜੀ ਧਰਮ ਦੇ ਵਿੱਚ, ਉਹ ਬਹੁਤ ਅਸਰ ਹੁੰਦਾ ਲੜਕੀਆਂ ਦੇ ਉੱਤੇ, ਔਰਤਾਂ ਉੱਤੇ ਵੀ, ਸੰਗਤਾਂ ਉੱਤੇ ਵੀ, ਤੇ ਉਹਨਾਂ ਨੂੰ ਵਿਦਵਾਨ ਪੈਦਾ ਕਰਨੇ ਚਾਹੀਦੀ ਹੈ। ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਸੰਥਿਆ ਦੇਣੀ ਸ਼ੁਰੂ ਕੀਤੀ, ਗੁਰਮਤ ਟ੍ਰੇਨਿੰਗ ਕੈਂਪ ਸੀਗੇ ਸਾਡੇ ਬੱਚਿਆਂ ਦੇ, ਸਾਡੇ ਪ੍ਰਚਾਰਕਾਂ ਦੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਜੀ ਉਹ ਠੱਪ ਜਿਹੀਆਂ ਹੋ ਜਾਂਦੀਆਂ, ਜਦੋਂ ਕਿਤੇ ਬਾਹਰ ਨਿਕਲਦੀਆਂ ਠੱਪ ਹੋ ਜਾਂਦੀਆਂ। ਬਹੁਤ ਸਾਰੇ ਇੰਸਟੀਟਿਊਸ਼ਨ ਹੈ ਸਾਡੇ, ਬਹੁਤ ਸਾਰੇ ਸਕੂਲ ਖੋਲ੍ਹੇ ਹੈ, ਕਾਲਜ ਖੋਲ੍ਹੇ ਹੈ, ਉਹਨਾਂ ਸੁਧਾਰ ਕੀਤੇ ਹੈ। ਮੈਨੂੰ ਖੁਸ਼ੀ ਇਸ ਗੱਲ ਦੀ ਕਿ ਜਿੰਨਾ ਕੁ ਚਿਰ ਮੈਂ ਹੁੰਦੀ ਹੈ, ਮੇਰਾ ਖਿਆਲ ਕਿਸੇ ਮੁਲਾਜ਼ਮ ਨੂੰ ਪੁੱਛ ਲਓ, ਕਿਸੇ ਮੁਲਾਜ਼ਮ, ਕਿਸੇ ਸਾਡੇ ਸੇਵਾਦਾਰ ਨੂੰ ਪੁੱਛ ਲਓ, ਕਿਸੇ ਸਾਡੇ ਕਾਲਜਾਂ ਸਕੂਲਾਂ ਨੂੰ ਪੁੱਛ ਲਓ, ਹਰ ਵਿਅਕਤੀ ਕਹੇਗਾ ਕਿ ਉਸ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਹੋਏ ਹੈ ਉਹ ਇੱਕ ਰਿਮਾਰਕੇਬਲ ਹੋਏ ਹੈ। ਪਰ ਮੈਨੂੰ ਇਹ ਦੁੱਖ ਹੁੰਦਾ ਹੈ ਕਿ ਜਦੋਂ ਕੋਈ ਮੇਰੀ ਟਰਮ ਆਉਂਦੀ ਹੈ 1 ਸਾਲ ਤੋਂ ਬਾਅਦ, ਜੋ ਸਮਾਂ ਨਹੀਂ ਮਿਲਦਾ, ਮੇਰੇ ਸਾਰੇ ਕੰਮ ਜਿਹੜੇ ਮੇਰੇ ਨਹੀਂ, ਜਿਹੜੇ ਮੇਰੇ ਸੰਸਥਾ ਲਈ ਛੋਏ ਹੁੰਦੇ ਹੈ, ਅਧੂਰੇ ਰਹਿ ਜਾਂਦੇ ਹੈ, ਜਿਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਪੀੜਾ ਹੁੰਦੀ। ਤੁਸੀਂ SGPC ਦੀਆਂ ਜਿਹੜੀਆਂ ਪੂਰੀਆਂ ਚੋਣਾਂ, ਉਸ ਤੋਂ ਬਾਅਦ ਦੁਬਾਰਾ ਪ੍ਰਧਾਨ ਬਣਨਾ ਚਾਹੁੰਦੇ ਹੋ ਜਾਂ ਜਿਵੇਂ ਰੋਕ ਲੱਗ ਜਾਂਦੀ ਹੈ ਵਿੱਚ ਵੋਟਰ ਸੂਚੀਆਂ ਦੇ ਵਿਚਾਲੇ ਜਾਂ ਕੇਸ ਚੱਲਦਾ ਪਿਆ ਸਾਹਿਤਧਾਰੀਆਂ ਵਾਲਾ, ਉਸ ਦੇ ਵਿਚਾਲੇ ਜਿਹੜੀ ਅਗਲੀ ਟਰਮ ਆਉਣ ਵਾਲੀ ਹੈ ਜੇ ਤਾਂ ਰੋਕ ਲੱਗੀ ਰਹੀ ਜਾਂ ਚੋਣਾਂ ਨਹੀਂ ਹੋਈਆਂ, ਤੁਸੀਂ ਉਦੋਂ ਪ੍ਰਧਾਨਗੀ ਲਈ ਆਪਦਾ ਦਾਅਵਾ ਪੇਸ਼ ਕਰੋਗੇ? ਮੈਂ ਜੀ ਦਾਅਵੇ ਕੋਈ ਨਹੀਂ ਹੁੰਦੇ ਜੀ, ਇਹ ਤਾਂ ਹੁੰਦੀ ਹੈ ਜੀ ਸੰਸਥਾ ਦੇ ਹੱਥ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਕੀ ਚਾਹੁੰਦੇ ਆ, ਜਾਂ ਸਾਡੇ ਗੁਰੂ ਰਾਮਦਾਸ ਦੇ ਹੱਥ ਵਿੱਚ ਹੈ ਜੀ। ਮੈਂ ਤੇ ਆਪਣੇ ਗੁਰੂ ਦੇ ਅੱਗੇ ਆਪਣਾ ਭਵਿੱਖ ਰੱਖਿਆ ਹੋਇਆ, ਜੋ ਮੇਰੇ ਪਾਤਸ਼ਾਹ ਨੂੰ ਚਾਹੇਗਾ ਉਹ ਹੋਏਗਾ। ਅੱਗੇ ਵੀ 4 ਵਾਰੀ ਬਣੀ ਹੈ, ਕਦੀ ਇੱਛਾ ਨਹੀਂ ਜਾਹਰ ਕੀਤੀ ਸੀ, ਸਿਰਫ ਜੇ ਇਸ ਵਾਰ ਕਿਹਾ ਸੀ ਕੋਈ ਸਿਧਾਂਤ ਤੇ ਗੱਲਾਂ ਕੀਤੀਆਂ ਸੀ ਮੈਂ ਜ਼ਰੂਰ, ਉਸ ਸਿਧਾਂਤ ਤੇ ਗੱਲਾਂ ਕਈਆਂ ਦੇ ਮਨ 'ਚ ਸੀ ਵੀ ਸ਼ਾਇਦ ਮੇਰੀ ਪ੍ਰਧਾਨਗੀ ਦੀ ਕੋਈ ਮੰਗ ਸੀ, ਪ੍ਰਧਾਨਗੀ ਦੀ ਮੰਗ ਕੋਈ ਨਹੀਂ ਸੀ, ਸਿਰਫ ਮੈਂ ਇੱਛਾ ਜਾਹਰ ਕੀਤੀ ਸੀ ਕਿ ਜੇ ਸੇਵਾ ਦਾ ਮੌਕਾ ਹੋਇਆ ਤੇ ਆਹ ਕੰਮ ਮੈਂ ਕਰਨੇ ਚਾਹੁੰਦੀ ਹਾਂ, ਜੇ ਸੇਵਾ ਦਾ ਮੌਕਾ। ਜੇ ਮੈਂ ਇਹ ਗੱਲ ਕਹਿ ਵੀ ਦਿੱਤੀ ਸੀ ਤੇ ਮੇਰਾ ਖਿਆਲ ਹੈ ਕਿ ਉਹੀ ਗੱਲ ਜਿਸ ਦਾ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਵੀ ਜੇ ਉਹਨੇ ਕਹਿ ਹੀ ਦਿੱਤਾ ਸੀਗਾ ਤੇ ਸਾਨੂੰ ਸੁਣ ਲੈਣੀ ਚਾਹੀਦੀ ਸੀ, ਜਾਂ ਤੇ ਕਿਸੇ 'ਚ ਨੁਕਸ ਹੋਵੇ, ਜਾਂ ਕਿਸੇ ਦੀ ਕੋਈ ਪਰੇਸ਼ਾਨੀ ਹੋਵੇ, ਜਾਂ ਉਹਦਾ ਭਰੋਸਾ ਨਾ ਹੋਵੇ, ਜਾਂ ਉਹਦੇ ਕੰਮ ਦੇ ਵਿੱਚ ਕੋਈ ਕਮੀ ਹੋਵੇ, ਫਿਰ ਤੇ ਕੀਤਾ ਜਾ ਸਕਦਾ। ਪਰ ਹੁਣ ਕੀ ਕੀਤਾ ਜਾ ਸਕੇ ਜੀ, ਜਿਸ ਤਰ੍ਹਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਫੈਸਲਾ ਲੈਂਦੇ ਹੈ, ਬਾਕੀ ਮੈਂਬਰਾਂ ਨੂੰ ਉਸੇ ਤਰ੍ਹਾਂ ਚੱਲਣਾ ਪਏ। ਚਲੋ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ, ਬੀਬੀ ਜਗੀਰ ਕੌਰ ਸਾਡੇ ਨਾਲ ਨੇ ਤੇ ਵਾਪਸ ਆ ਕੇ ਹੋਰ ਸਵਾਲ ਕਰਾਂਗੇ ਜ਼ਰੂਰ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਜਗੀਰ ਕੌਰ ਹਰੀ ਸਾਡੇ ਨਾਲ ਨੇ। ਜਗੀਰ ਕੌਰ ਜੀ, ਸਵਾਲ ਬੜਾ ਇੰਪੋਰਟੈਂਟ ਹੈ ਕਿ SGPC ਨੇ ਬਹੁਤ ਲੰਬਾ ਇਤਿਹਾਸ ਦੇਖਿਆ ਅਤੇ ਉਸ SGPC ਨੂੰ ਬਹੁਤ ਲੋਕਾਂ ਨੇ ਵੀ ਦੇਖਿਆ,
ਪਰ ਉਹਨਾਂ ਲੋਕਾਂ ਦੇ ਵਿੱਚੋਂ ਸੰਗਤ ਦੇ ਵਿੱਚੋਂ ਇੱਕ ਸਵਾਲ ਬਹੁਤ ਵਾਰ ਵਾਰ ਸਾਡੇ ਸਾਹਮਣੇ ਆਉਂਦਾ ਕਿ ਅਕਾਲੀ ਦਲ ਜਦੋਂ ਸੱਤਾ ਤੋਂ ਬਾਹਰ ਹੁੰਦਾ ਇੱਕ ਚੀਜ਼ ਕਹਿ ਦਿੰਦਾ ਕਿ ਸਾਡੇ ਧਰਮ ਵਿੱਚ ਜਾਂ ਸਿੱਖ ਧਰਮ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ, ਆਰਐਸਐਸ ਵੱਲੋਂ, ਐਸਡੀਪੀ ਦੇ ਪ੍ਰਧਾਨ ਵੀ ਸਮੇਂ ਸਮੇਂ 'ਤੇ ਕਹਿੰਦੇ ਰਹੇ ਆ। ਤੁਹਾਨੂੰ ਤਾਂ ਪਤਾ ਹੋਊਗਾ ਕਿ ਕਿਹੜੇ ਪ੍ਰਧਾਨ ਵੇਲੇ ਇਹ ਐਂਟਰੀ ਹੋਈ ਆ ਦਖਲਅੰਦਾਜ਼ੀ ਵਾਲੀ। ਦੇਖੋ ਦਖਲਅੰਦਾਜ਼ੀ ਤੇ ਮੈਨੂੰ ਲੱਗਦਾ ਕਿ ਸਰਕਾਰਾਂ ਵੱਲੋਂ ਜਿਹੜੀ ਜਿਸ ਤਰ੍ਹਾਂ ਹੁਣ ਤੁਸੀਂ, ਮੈਂ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਕਿ ਤਖ਼ਤ ਸ੍ਰੀ ਕੇਸਗੜ੍ਹ ਲੈ ਲਓ ਤੁਸੀਂ, ਨੰਦੇੜ ਸਾਹਿਬ, ਪਟਨਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਇਹ ਤਾਂ ਲੰਬੇ ਸਮੇਂ ਦੇ ਉੱਤੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹ ਮਹਿਸੂਸ ਹੁੰਦਾ। ਬਾਕੀ ਜੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਕਾਰਜਾਂ ਵਿੱਚ ਦਖਲਅੰਦਾਜ਼ੀ ਉਹਨਾਂ ਦੀ ਹੋਵੇ ਮੈਂ ਨਹੀਂ ਇਸ ਗੱਲ ਨਾਲ ਸਹਿਮਤ, ਕਿਉਂਕਿ ਸਾਡੇ ਵਿੱਚ ਕਿਸੇ ਨੇ ਦਖਲਅੰਦਾਜ਼ੀ, ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਕੰਮ ਸੇ ਕੰਮ ਜਦੋਂ ਮੈਂ ਪ੍ਰਧਾਨ ਸੀ। ਮੈਂ ਸਗਾ ਬਿਆਨ ਇਸ ਲਈ ਦਿੱਤਾ ਸੀਗਾ ਕਿ ਇਹ ਜਿਹੜੀ ਜਦੋਂ ਸ਼੍ਰੋਮਣੀ ਕਮੇਟੀ ਤੋੜਨ ਦੀ ਗੱਲ ਆਈ ਹੈ, ਉਸ ਵੇਲੇ ਮੈਂ ਜਦੋਂ ਪ੍ਰਧਾਨ ਬਣੀ ਸੀ 22 ਦੇ ਵਿੱਚ 20 ਦੇ ਵਿੱਚ, ਉਸ ਵੇਲੇ ਮੇਰਾ ਬਿਆਨ ਜ਼ਰੂਰ ਆਇਆ ਸੀ, ਅਸੀਂ ਮਤਾ ਕੀਤਾ ਸੀ ਵੀ ਆਰਐਸਐਸ ਇਹਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਭਾਰਤ ਸਰਕਾਰ ਸਿੱਧੀ ਦਖਲਅੰਦਾਜ਼ੀ ਨਾ ਕਰੇ, ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸੇ ਤਰ੍ਹਾਂ ਜਦੋਂ ਨਨਕਾਣਾ ਸਾਹਿਬ ਨੂੰ ਸਾਡਾ ਜਥਾ ਜਾਣਾ ਸੀਗਾ ਤੇ ਜਥਾ ਸਾਡਾ ਤਿਆਰ ਸੀ, ਵੀਜ਼ੇ ਲੱਗੇ ਹੋਏ ਸੀ ਤੇ ਬਿਲਕੁਲ ਸਾਡੀ ਅਸੀਂ ਸਾਰੀ ਸੰਗਤ ਨਾ ਸੋਰੀ ਸਾਰੀ ਸੰਗਤ ਨੂੰ ਅਸੀਂ ਬੁਲਾ ਲਏ ਸੀ ਤੇ ਇਹਨਾਂ ਨੇ ਪੂਰੇ 6 ਵਜੇ ਸ਼ਾਮ ਨੂੰ, ਸਵੇਰੇ ਜਥਾ ਚੱਲਣਾ ਸੀ, ਰਾਤ ਨੂੰ ਸੰਗਤ ਪਹੁੰਚ ਗਈ ਸੀ, ਸ਼ਾਮ ਨੂੰ 6 ਵਜੇ ਤੁਹਾਨੂੰ ਹੁਕਮ ਆ ਗਿਆ ਕਿ ਸਵੇਰੇ ਜਥਾ ਨਹੀਂ ਚਾਹੀਦਾ, ਬੰਦ ਕਰ ਦਿੱਤਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਦੁੱਖ ਦਿੰਦੀਆਂ ਨੇ, ਇਹ ਤਕਲੀਫ਼ ਹੁੰਦੀ ਹੈ। ਸੋ ਇਹ ਮੈਂ ਸਮਝਦੀ ਹਾਂ ਕਿ ਇਹ ਤਾਂ ਹੀ ਕਰਕੇ ਹੈ ਕਿ ਸਾਡਾ ਜਿਹੜੇ ਹੈ ਅੱਜ ਰਾਜਨੀਤਿਕ ਤੌਰ ਦੇ ਉੱਤੇ ਅਸੀਂ ਆਪਣੇ ਵਰਕਰਾਂ ਨੂੰ ਜਾਂ ਲੀਡਰਾਂ ਨੂੰ ਇਸ ਪਾਸੇ ਵੱਲ, ਤਾਕਤ ਵਾਲੇ ਪਾਸੇ ਨੂੰ ਜਿਹੜਾ ਤੋੜ ਦਿੱਤਾ ਨੇ ਜੀ, ਉਹ ਸਾਡੇ ਵਾਸਤੇ ਇੱਕ ਬਹੁਤ ਬੜਾ ਨੁਕਸਾਨ ਪਿਆ। ਸਾਨੂੰ ਸਿਰਫ ਤਾਕਤ ਦਿਸਦੀ ਹੈ, ਸਾਨੂੰ ਸਿਰਫ ਟਿਕਟਾਂ ਦਿੱਤੀਆਂ। ਅੱਜ ਵੀ ਦੇਖ ਲਓ ਤੁਸੀਂ ਕਿੱਦਾਂ ਵਰਕਰ ਭੱਜ ਭੱਜ ਜਾ ਰਹੇ ਤਾਕਤ ਵਾਲੇ ਪਾਸੇ, ਕਿਵੇਂ ਲੀਡਰ ਭੱਜ ਭੱਜ ਜਾ ਰਹੇ ਤਾਕਤ ਵਾਲੇ ਪਾਸੇ। ਲੇਕਿਨ ਜਗੀਰ ਕੌਰ ਜਿਹੜੀ ਹੈ ਉਹਦੀ ਸੋਚ ਇਹ ਨਹੀਂ ਹੈ। ਜਗੀਰ ਕੌਰ ਹਮੇਸ਼ਾ ਆਪਣੀ ਪਾਰਟੀ ਨੂੰ, ਮੈਂ ਕਹਿੰਦੀ ਜਿਹੜਾ ਕਿਸੇ ਪਾਰਟੀ 'ਚ ਹੋਵੇ ਉਹ ਆਪਣੀ ਪਾਰਟੀ ਨੂੰ ਸੰਸੀਅਰ ਰਵੇ। ਹਾਂ, ਲੋਕ ਫੈਸਲਾ ਕਰਨ ਅਸੀਂ ਸਹੀ ਹੈ ਕਿ ਗਲਤ ਹੈ, ਜੇ ਅਸੀਂ ਗਲਤ ਕਰਾਂਗੇ ਲੋਕ ਸਾਨੂੰ ਨਹੀਂ ਚੁਣਨਗੇ, ਨਹੀਂ ਚੁਣਦੇ, ਇਹਦਾ ਮਤਲਬ ਅਸੀਂ ਨਕਾਰੇ ਹੋਏ ਹਾਂ। ਜੇ ਅਸੀਂ ਜਗੀਰ ਕੌਰ ਜੀ, ਤੁਹਾਡੇ ਤੇ ਵੀ ਬੜੇ ਐਲੀਗੇਸ਼ਨ ਲੱਗਦੇ ਰਹੇ ਆ, ਤੁਸੀਂ ਉਹਨਾਂ ਦਾ ਜਵਾਬ ਉਦੋਂ ਵੀ ਦਿੰਦੇ ਰਹੇ ਆ। ਤੁਸੀਂ ਹੁਣ ਕਹਿ ਰਹੇ ਹੋ ਕਿ ਮੈਂ ਉੱਥੇ ਖੜੀ ਰਹੀ, ਪਰ ਤੁਹਾਡੇ ਤੇ ਐਲੀਗੇਸ਼ਨ ਹੀ ਲੱਗਦੇ ਰਹੇ ਕਿ ਜਗੀਰ ਕੌਰ ਹਰੀ ਬੀਜੇਪੀ ਦੇ ਇਸ਼ਾਰੇ 'ਤੇ, ਆਰਐਸਐਸ ਦੇ ਇਸ਼ਾਰੇ 'ਤੇ ਇਹ ਪ੍ਰਧਾਨਗੀ ਹਾਸਲ ਕਰਨਾ ਚਾਹੁੰਦੇ ਆ, ਕੁਰਸੀ ਲੈਣਾ ਚਾਹੁੰਦੇ ਆ, ਢੀਂਡਸਾ ਹਰੀ ਉਹਨਾਂ ਨਾਲ ਹੈ, ਤੁਹਾਡੇ 'ਤੇ ਵੀ ਐਲੀਗੇਸ਼ਨ ਲੱਗਦੇ ਰਹੇ ਜਗੀਰ ਕੌਰ ਜੀ? ਤੁਸੀਂ ਦੇਖ ਹੀ ਲਿਆ ਫਿਰ ਸਭ ਕੁਛ, ਜੇ ਜਗੀਰ ਕੌਰ ਬੀਜੇਪੀ ਨਾਲ ਹੁੰਦੀ, ਜੇ ਕੋਈ ਆਰਐਸਐਸ ਨਾਲ ਉਹਦੀ ਸਾਂਝ ਹੁੰਦੀ ਤੇ ਫਿਰ ਜਗੀਰ ਕੌਰ ਸਭ ਤੋਂ ਅੱਗੇ ਹੋ ਕੇ ਕਿਉਂ ਕਹਿੰਦੀ? ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਮੈਂ ਹਾਂ, ਸੈਂਟਰ ਸਰਕਾਰ ਹੋਵੇ ਉਹਦੇ ਕੋਲੋਂ ਕੰਮ ਲਓ, ਆਪਣੇ ਭਲੇ ਦੇ, ਆਪਣੀ ਸੰਸਥਾ ਲਈ, ਆਪਣੇ ਪੰਜਾਬ ਲਈ, ਆਪਣੀ ਡਿਵੈਲਪਮੈਂਟ ਲਈ, ਆਪਣੇ ਪੰਥ ਦੀ ਮਜ਼ਬੂਤੀ ਵਾਸਤੇ ਕਰਨ ਵਾਸਤੇ, ਇਹ ਸਾਡਾ ਫਰਜ਼ ਬਣਦਾ। ਸੈਂਟਰ ਸਰਕਾਰ ਤੋਂ ਸਾਡਾ ਹੱਕ ਹੈ, ਸਰਕਾਰ ਇੱਕ ਪਾਰਟੀ ਦੀ ਨਹੀਂ ਹੁੰਦੀ। ਇਹ ਤਾਂ ਅੱਜ ਕਹਿਣ ਲੱਗ ਪਏ ਨਾ ਵੀ ਸਰਕਾਰ ਸ਼ਾਇਦ ਇੱਕ ਪਾਰਟੀ ਦੀ ਹੈ, ਸਰਕਾਰ ਇੱਕ ਪਾਰਟੀ ਦੀ ਨਹੀਂ ਹੁੰਦੀ, ਸਰਕਾਰ ਸਾਰੇ ਦੇਸ਼ ਦੀ ਹੁੰਦੀ ਹੈ। ਸਰਕਾਰਾਂ ਕੋਲ ਕੰਮ ਲੈਣੇ, ਪੰਜਾਬ ਸਰਕਾਰ ਤੋਂ ਕੰਮ ਲੈਣੇ ਜਾਂ ਦੇਸ਼ ਦੀ ਸਰਕਾਰ ਤੋਂ ਕੰਮ ਲੈਣੇ ਸਾਡਾ ਹੱਕ ਹੈ, ਸਾਨੂੰ ਪੁੱਛਣਾ ਚਾਹੀਦਾ, ਸਾਡੇ ਕੋਲ ਸਾਨੂੰ ਜਾਣਾ ਚਾਹੀਦਾ ਉਹਨਾਂ ਦੇ ਕੋਲ। ਮੈਂ ਨਹੀਂ ਕਹਿੰਦੀ ਨਹੀਂ ਜਾਣਾ ਚਾਹੀਦਾ, ਪ੍ਰਧਾਨ ਮੰਤਰੀ ਦੇਸ਼ ਦਾ, ਦੇਸ਼ ਦੇ ਕੰਮਾਂ ਵਾਸਤੇ ਸਾਨੂੰ ਜਾਣਾ ਚਾਹੀਦਾ, ਸਟੇਟ ਦੇ ਕੰਮਾਂ ਲਈ ਜਾਣਾ ਚਾਹੀਦਾ। ਹੁਣ ਸਾਡਾ ਕੋਈ ਮੁਸ਼ਕਲਾਂ ਨੇ ਕੌਣ ਹੱਲ ਕਰੇਗਾ? ਦੇਸ਼ ਦੀ ਸਰਕਾਰ ਹੱਲ ਕਰੇਗੀ? ਜੇ ਦੇਸ਼ ਦੀ ਸਰਕਾਰ ਸਾਡੀਆਂ ਮੁਸ਼ਕਲਾਂ ਨਹੀਂ ਹੱਲ ਕਰਦੀ ਫਿਰ ਅਸੀਂ ਕਾਹਦੇ ਵਾਸਤੇ ਜਾਣਾਂਗੇ? ਜਦੋਂ ਤੁਸੀਂ ਅਕਾਲੀ ਦਲ ਤੋਂ ਪਾਸੇ ਰਹੇ ਹੋ ਇੰਨੀ ਦੇਰ, ਉਸ ਦੌਰ ਦੇ ਵਿੱਚ ਕਿਸੇ ਬੀਜੇਪੀ ਦੇ ਲੀਡਰ ਨੇ, ਆਰਐਸਐਸ ਦੇ ਲੀਡਰ ਨੇ ਤੁਹਾਡੇ ਨਾਲ ਰਾਬਤਾ ਕੀਤਾ ਜਾਂ ਤੁਸੀਂ ਬੈਠਕ ਕੀਤੀ ਕਿਸੇ ਨਾਲ?
ਦੇਖੋ ਇੰਨੀ ਕਿਸੇ ਦੀ ਜ਼ਰੂਰਤ ਨਹੀਂ ਕਿ ਮੈਨੂੰ ਕਹੇ ਵੀ ਤੂੰ ਸ਼ਾਮਿਲ ਹੋ ਜਾ। ਇਹ ਜ਼ਰੂਰ ਹੈ ਜਦੋਂ ਜਲੰਧਰ ਦੀ ਚੋਣ ਆਈ ਸੀ ਉਦੋਂ ਮੈਨੂੰ ਮਿਲੇ ਸੀ। ਉਸ ਵੇਲੇ ਜਲੰਧਰ ਦੇ ਲੋਕਾਂ ਨੇ ਕਿਹਾ ਸੀ, ਜਿਹੜੀ ਸਿੱਖ ਕੌਮ ਸੀ ਉੱਥੇ, ਅਸੀਂ ਕੰਮ ਕਰ ਰਹੇ ਸੀ SCPC ਵਾਸਤੇ ਵੀ ਸ਼ਾਇਦ ਚੋਣ ਆ ਜਾਏ, ਵੋਟਾਂ ਬਣਨੀਆਂ ਨੇ, ਉਹ ਵੋਟਾਂ ਬਣਾਓ, ਮੈਂ ਘਰ ਘਰ ਕਹਿ ਰਹੀ ਸੀ। ਉਸ ਵੇਲੇ ਮੈਨੂੰ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਬੀਬੀ ਜੀ ਅਸੀਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਹੈ, ਅਸੀਂ ਵੋਟਾਂ ਨਹੀਂ ਪਾਉਣੀਆਂ ਜਿਹੜੀ ਸ਼ਹਿਰੀ ਸਿੱਖ ਸਨ। ਮੈਂ ਕਿਹਾ ਕਾਰਨ, ਕਹਿੰਦੇ ਬਸ ਜੀ ਰਹਿਣ ਦਿਓ, ਐਸੇ ਦੀ ਵੋਟਾਂ ਨਹੀਂ ਪਾਉਣੀਆਂ। ਮੈਨੂੰ ਇਹ ਸੀਗਾ ਕਿ ਹੁਣ ਆਪਾਂ ਨੂੰ ਕਰਨਾ ਕੀ ਚਾਹੀਦਾ। ਉਹ ਕਹਿੰਦੇ ਸੀ ਜੀ ਤੁਸੀਂ ਇੱਦਾਂ ਕਰੋ, ਸਾਡੇ ਕੋਲ ਬਾਰ ਬਾਰ ਆਉਂਦੇ ਹੈ, ਉਸ ਵੇਲੇ ਰੂਪਾਨੀ ਸਾਹਿਬ ਜਿਹੜੇ ਗੁਜਰਾਤ ਦੇ CM ਰਹੇ ਨੇ, ਉਹ ਇੰਚਾਰਜ ਸੀ ਇੱਥੇ ਪੰਜਾਬ ਦੇ, ਉਹ ਆਉਂਦੇ ਰਹੇ ਇੱਕ ਦੋ ਵਾਰੀ, ਦੂਜੀ ਵਾਰੀ ਕੁਝ ਹੋਰ ਲੀਡਰ ਲੋਕਲ ਆਏ, ਉਹਨਾਂ ਨੇ ਕਿਹਾ ਸਾਡੀ ਸਪੋਰਟ ਕਰੋ। ਅਸੀਂ ਕਿਹਾ ਸਾਡੀਆਂ ਸ਼ਰਤਾਂ ਨੇ, ਅਸੀਂ ਉਸ ਵੇਲੇ ਵੀ ਸ਼ਰਤਾਂ ਤੈਅ ਕੀਤੀਆਂ ਕਿ ਆਹ ਸ਼ਰਤਾਂ ਨੇ। ਬੰਦੀ ਸਿੱਖਾਂ ਵਾਲੀ ਵੀ ਗੱਲ ਹੋਈ, NSA ਜਿਹੜੀ ਫਜ਼ੂਲ ਤੁਸੀਂ ਲਾ ਰਹੇ ਸਿੱਖਾਂ ਦੇ ਉੱਤੇ, ਉਸ ਬਾਰੇ ਵੀ ਗੱਲ ਹੋਈ, ਜਾਂ ਕੋਈ ਏਅਰਪੋਰਟ ਦੀ ਗੱਲ ਸੀ, ਜਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਯੂਨੀਵਰਸਿਟੀ ਬਣਾਉਣ ਵਾਸਤੇ ਨੈਸ਼ਨਲ ਲੈਵਲ ਤੋਂ ਗੱਲਾਂ ਸੀ। ਪਰ ਅਫਸੋਸ ਹੈ, ਉਹਨਾਂ ਨੇ ਉਸ ਵੇਲੇ ਭਰੀ ਸਭਾ ਦੇ ਵਿੱਚ ਉਹਨਾਂ ਨੇ ਵਚਨ ਕੀਤੇ, ਉਹਨਾਂ ਨੇ ਪ੍ਰੋਮਿਸ ਕੀਤਾ ਕਿ ਜੋ ਤੁਸੀਂ ਸ਼ਰਤਾਂ ਰੱਖੀਆਂ ਅਸੀਂ ਮੰਨਾਂਗੇ। ਮੈਂ ਲੋਕਾਂ ਨੂੰ ਕਿਹਾ ਕਿ ਮੇਰਾ ਹਲਕਾ ਵਿੱਚ ਨਹੀਂ ਪੈਂਦਾ, ਮੇਰਾ ਹਲਕਾ ਸ਼ਹਿਰ ਜਲੰਧਰ ਵਿੱਚ ਨਹੀਂ ਸੀਗਾ, ਮੇਰਾ ਹਲਕਾ ਹੁਸ਼ਿਆਰਪੁਰ 'ਚ ਹੈ। ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਕੀ ਚਾਹੁੰਦੇ ਹੋ, ਜੇ ਪ੍ਰੋਮਿਸ ਦੇਣਗੇ ਤੁਸੀਂ ਚਾਹੋਗੇ? ਉਹ ਕਹਿਣ ਲੱਗੇ ਜੀ ਪ੍ਰੋਮਿਸ ਜੇ ਕਰਦੇ ਆ ਤੇ ਅਸੀਂ ਵੋਟਾਂ ਪਾਵਾਂਗੇ। ਔਰ ਲੋਕਾਂ ਨੇ ਕਿਹਾ ਕਿ ਬੀਬੀ ਜੀ ਅਸੀਂ ਇਹਨਾਂ ਨੂੰ ਵੋਟਾਂ ਪਾਉਣੀਆਂ ਚਾਹੁੰਦੇ, ਪਰ ਇਹ ਸਾਡੀਆਂ ਗੱਲਾਂ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ। ਅਫਸੋਸ ਹੈ, ਇੱਕ ਵੀ ਸ਼ਰਤ ਪੂਰੀ ਨਹੀਂ ਹੋਈ। ਇੱਕ SCPC ਦੇ ਜੀ, ਇਹ ਜਿਹੜੀ ਪਾਰਟੀ ਦੀ ਗੱਲ ਹੈ ਜੀ, ਹਰ ਇੱਕ ਨੂੰ ਪਤਾ ਕਿ ਬੀਬੀ ਜਗੀਰ ਕੌਰ ਨੇ ਹਮੇਸ਼ਾ ਜੋ ਕਿਹਾ ਕਿ ਮੈਂ ਪਾਰਟੀ ਨਾ ਛੱਡਾਂਗੀ, ਨਾ ਮੈਂ ਛੱਡਣੀ ਹੈ, ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨੀ ਹੈ, ਔਰ ਪਾਰਟੀ ਵਿੱਚ ਰਹਿ ਕੇ ਆਪਣੀ ਪਾਰਟੀ ਦੀ ਗੱਲ ਸਥਾਨਕ ਤੌਰ ਤੇ ਕਰਨੀ ਹੈ, ਕੋਈ ਮੈਂ ਇੱਧਰ ਉੱਧਰ ਦੀ ਗੱਲ ਨਹੀਂ ਕਰਨੀ। ਜਾਂ ਮੇਰਾ ਧਰਮ ਪ੍ਰਚਾਰ ਵਿੱਚ ਹੈ, ਸ਼੍ਰੋਮਣੀ ਕਮੇਟੀ ਵਿੱਚ ਇੰਟਰਸਟ ਹੁੰਦਾ, ਜਾਂ ਮੇਰਾ ਪੰਜਾਬ ਦੀ ਸਰਕਾਰ ਵਿੱਚ ਕੰਮ ਕਰਨ ਦਾ ਆਪਣਾ ਇੰਟਰਸਟ ਹੁੰਦਾ, ਮੈਂ ਆਪਣੀ ਪਾਰਟੀ ਤੋਂ ਬਾਹਰ ਜਾ ਕੇ ਨਹੀਂ ਕਰਾਂਗੀ, ਮੈਂ ਆਪਣੀ ਪਾਰਟੀ ਦੇ ਵਿੱਚ ਰਹਿ ਕੇ ਕਰਾਂਗੀ। ਇੱਕ SGPC 'ਤੇ ਇਹ ਸਵਾਲ ਬੜਾ ਉੱਠਦਾ ਕਿ ਡੇਰਿਆਂ ਦਾ ਬਹੁਤ ਪ੍ਰਭਾਵ ਰਿਹਾ SGPC ਦੇ ਉੱਤੇ ਪਿਛਲੇ ਕੁਝ ਸਾਲਾਂ ਤੋਂ, ਅਤੇ ਜਦੋਂ ਡੇਰਿਆਂ ਦੀ ਗੱਲ ਆਉਂਦੀ ਤਾਂ ਉਦੋਂ ਡੇਰਾ ਸੱਚਾ ਸੌਦਾ ਸਿਰਸਾ ਦਾ ਜ਼ਿਕਰ ਬਹੁਤ ਵੱਡੇ ਪੱਧਰ 'ਤੇ ਹੁੰਦਾ। ਇਹ ਵੀ ਇੱਕ ਸਵਾਲ ਕੀਤਾ ਜਾਂਦਾ ਕਿ ਇਹ ਐਂਟਰੀ ਕਦੋਂ ਹੋਈ ਹੈ, ਪ੍ਰਭਾਵ ਕਦੋਂ ਜਮਾਉਣਾ ਸ਼ੁਰੂ ਹੋਇਆ SGPC 'ਤੇ? ਦੇਖੋ, ਜ਼ਿਆਦਾ ਤਾਂ ਹੁਣ ਜਿਹੜੇ ਪ੍ਰੈਜ਼ੀਡੈਂਟ ਪ੍ਰਧਾਨ ਸਾਹਿਬ ਨੇ, ਇਹ ਉਦੋਂ ਤੋਂ ਲੈ ਕੇ ਇਹ ਗੱਲ ਚੱਲੀ ਹੈ, ਤਾਂ ਕਰਕੇ ਸਾਡੇ ਨੁਕਸਾਨ ਵੀ ਹੋਏ ਹੈ, ਤਾਂ ਹੀ ਲੋਕਾਂ ਦਾ ਥੋੜ੍ਹਾ ਜਿਹਾ ਵਿਸ਼ਵਾਸ ਉੱਠਿਆ। ਬਾਕੀ ਜਿਹੜੀ ਪਹਿਲਾਂ ਦੀ ਗੱਲ ਸੀ, ਪਹਿਲਾਂ ਤਾਂ ਵੈਸੇ ਹੀ ਅਕਾਲੀ ਦਲ ਬੜਾ ਮਜ਼ਬੂਤ ਹੁੰਦਾ ਸੀਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਬੜੀ ਮਜ਼ਬੂਤ ਰਹੀ ਹੈ, ਕਿਸੇ ਦੀ ਹਿੰਮਤ ਨਹੀਂ ਪਈ ਕਿ ਦਲ ਅੰਦਾਜ਼ੀ ਕਰੇ। ਪਰ ਹੁਣ ਅੱਜ ਜਿਹੜੀ ਗੱਲ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਵਿੱਚ ਜ਼ਿਆਦਾ ਦਖਲ ਅੰਦਾਜ਼ੀ, ਦਖਲ ਅੰਦਾਜ਼ੀ ਨਹੀਂ, ਇਹ ਆਪ ਹੀ ਇੱਕ ਦੂਜੇ ਦੇ ਨਾਲ ਜਿਹੜੀ ਕੋਈ ਇਹਨਾਂ ਨੇ ਸਾਂਝ ਪਈ ਹੋਊਗੀ ਉਹਦੇ ਸੰਬੰਧ ਵਿੱਚ ਵੀ ਨੁਕਸਾਨ ਹੋਇਆ। ਜਗੀਰ ਕੌਰ ਹਰਾਂ ਦਾ ਮਿਸ਼ਨ ਕੀ ਹੈ ਹੁਣ ਅਕਾਲੀ ਦਲ ਵਿੱਚ ਵਾਪਸੀ ਤੋਂ ਬਾਅਦ? ਦੇਖੋ ਜੀ, ਅੱਜ ਵੀ ਪਾਰਟੀ ਲਈ ਕੰਮ ਕਰ ਰਹੇ ਹਾਂ, ਵੱਖ ਵੱਖ ਥਾਵਾਂ 'ਤੇ ਪ੍ਰੇਰ ਰਹੇ ਹਾਂ ਵੋਟਰਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟ ਪਾਓ, ਜਿੱਤ ਹਾਰ ਪਰਮਾਤਮਾ ਦੇ ਹੱਥ 'ਚ ਹੈ। ਸਾਡਾ ਫਰਜ਼ ਬਣਦਾ ਮੋਬਿਲਾਈਜ਼ ਕਰਨਾ, ਸਾਡਾ ਫਰਜ਼ ਬਣਦਾ ਸੰਗਤਾਂ ਨੂੰ ਸੁਚੇਤ ਕਰਨਾ, ਜੋ ਅੱਜ ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਜੋ ਪੰਜਾਬ ਸਰਕਾਰ ਵੱਲੋਂ ਧੱਕੇ ਕੀਤੇ ਜਾ ਰਹੇ ਹੈ, ਜਾਂ ਲਾਅ ਐਂਡ ਆਰਡਰ ਫੇਲ ਹੋ ਚੁੱਕਾ ਹੈ, ਜਾਂ ਐਡਮਿਨਿਸਟ੍ਰੇਸ਼ਨ ਕਮਜ਼ੋਰ ਹੋ ਚੁੱਕੀ ਹੈ, ਜਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜੋ ਕਿਸਾਨਾਂ ਦਾ ਮਜ਼ਦੂਰਾਂ ਦਾ ਅੱਜ ਹਾਲ ਹੋ ਰਿਹਾ ਹੈ, ਜੋ ਭਾਰਤ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਅੱਜ ਧੱਕੇ ਕੀਤੇ ਜਾ ਰਹੇ ਹੈ, ਉਹਦੇ ਸੰਬੰਧ ਸੁਚੇਤ ਕਰਨਾ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਇੱਕ ਸਵਾਲ ਇਹ ਵੀ ਹੈ ਕਿ ਸਹਿਜਧਾਰੀ ਸਿੱਖਾਂ ਦਾ ਜਿਹੜਾ ਮਾਮਲਾ ਹੈ, ਕੀ ਤੁਸੀਂ ਉਹਨਾਂ ਨੂੰ ਕਲਾਵੇ 'ਚ ਲੈਣਾ ਚਾਹੁੰਦੇ ਹੋ ਜਾਂ ਨਹੀਂ?
ਜਾਂ ਕੋਰਟ ਵਿੱਚ ਨਿਬੜੋ ਨਿਬੜੋ ਸਾਰਾ ਕੁਝ। ਮੇਰੀ ਬੇਨਤੀ ਹੈ ਜੀ, ਸਹਿਜਧਾਰੀ ਸ਼ਬਦ ਸਿੱਖਾਂ ਵਿੱਚ ਹੈ ਹੀ ਨਹੀਂ, ਸਿੱਖ ਵੀ ਸਿੱਖ, ਮੈਂ ਸਵਾਲ ਕੀਤਾ ਸੀ ਉਹਨਾਂ ਨੂੰ ਨਾ ਸਿੱਖ ਸਿੱਖ ਹੈ ਜਾਂ ਸਿੰਘ ਹੈ ਜਾਂ ਉਹ ਖਾਲਸਾ, ਬਸ ਇਹ ਤੋਂ ਅੱਗੇ ਕੋਈ ਡੈਫੀਨੇਸ਼ਨ ਨਹੀਂ। ਸਹਿਜਧਾਰੀ ਸਿੱਖਾਂ ਦੇ ਵਿੱਚ ਕੋਈ ਡੈਫੀਨੇਸ਼ਨ ਨਹੀਂ, ਉਹ ਕਲੀਨ ਸ਼ੇਵਨ ਜਾਂ ਪਵਿੱਤ ਪਤਿਤ ਹੋ ਸਕਦਾ, ਪਤਿਤ ਸਿੱਖ ਦੀ ਹੈ, ਸਹਿਜਧਾਰੀ ਸਿੱਖ ਦੀ ਕੋਈ ਡੈਫੀਨੇਸ਼ਨ। ਉਹ ਡੈਫੀਨੇਸ਼ਨ ਦਿਖਾਉਂਦੇ ਆ ਜਗੀਰ ਕੌਰ ਜੀ, ਤੁਹਾਡਾ ਇਹ ਜਵਾਬ ਹੈ ਕਿ ਸਹਿਜਧਾਰੀ ਨਾਮ ਦੀ ਕੋਈ ਟਰਮ ਹੀ ਨਹੀਂ ਹੈਗੀ? ਉਹ ਦਿਖਾਉਣ ਮੈਂ ਥੋੜ੍ਹਾ ਮੰਨਾਂਗੀ, ਮੈਂ ਤੇ ਜੋ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੋਇਆ, ਜੋ ਸਾਡਾ ਸਿਧਾਂਤ ਹੈ, ਜੋ ਸਾਡਾ ਅਸੂਲ ਹੈ, ਜੋ ਸਾਡੀ ਮਰਿਆਦਾ ਹੈ, ਮੈਂ ਤੇ ਉਹਦੇ ਤੇ ਪੈਰੇਦਾਰੀ ਕਰਾਂਗਾ। ਇੱਕ ਆਖਰੀ ਸਵਾਲ, ਸ਼੍ਰੋਮਣੀ ਅਕਾਲੀ ਦਲ, ਮੈਨੂੰ ਜਾਣਕਾਰੀ ਨਹੀਂ ਹੈਗੀ, ਮੈਨੂੰ ਥੋੜ੍ਹਾ ਜਿਹਾ ਦਰੁਸਤ ਕਰ ਦਿਓ ਜਗੀਰ ਕੌਰ ਜੀ, ਤੁਸੀਂ ਬੜੇ ਸੀਨੀਅਰ ਹੋ। ਸ਼੍ਰੋਮਣੀ ਅਕਾਲੀ ਦਲ ਦੀ ਕੋਈ ਮਹਿਲਾ ਪ੍ਰਧਾਨ ਬਣੀ ਹੈ ਇਸ ਤੋਂ ਪਹਿਲਾਂ? ਨਹੀਂ। ਜਗੀਰ ਕੌਰ ਦੀ ਇੱਛਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਮਹਿਲਾ ਪ੍ਰਧਾਨ ਵੀ ਜਗੀਰ ਕੌਰ ਹੋਵੇ? ਮੇਰੀ ਇੱਛਾ ਤੇ ਸੇਵਾ ਕਰਨ ਦੀ ਹੈ ਜੀ, ਜਿਹੜੀ ਮਰਜ਼ੀ ਜਗ੍ਹਾ ਹੋਵੇ ਮੈਂ ਉੱਥੇ ਸੇਵਾ ਕਰਨੀ। ਪ੍ਰਧਾਨ ਬਣਨ ਦੀ ਇੱਛਾ ਹੈ ਸ਼੍ਰੋਮਣੀ ਅਕਾਲੀ ਦਲ ਦੀ? ਨਹੀਂ, ਪ੍ਰਧਾਨ ਬਣਨ ਦੀ ਇੱਛਾ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਕੀ ਕੀਤਾ ਜਾ ਸਕਦਾ, ਉਹ ਸਾਰਿਆਂ ਨੂੰ ਰਲ ਕੇ ਸਲਾਹ ਕਰਕੇ ਤੁਰਨ ਦੀ ਇੱਛਾ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਜਗੀਰ ਕੌਰ ਖੁਸ਼ ਨੇ? ਦੇਖੋ, ਪ੍ਰਧਾਨ ਉਹ ਰਹਿਣ, ਲੇਕਿਨ ਜਿੱਥੇ ਕਮੀਆਂ ਨੇ ਉਹ ਠੀਕ ਕੀਤੀਆਂ ਜਾਣ। ਚਲੋ, ਬਹੁਤ ਧੰਨਵਾਦ ਜਗੀਰ ਕੌਰ ਜੀ, ਤੁਸੀਂ ਵਕਤ ਕੱਢਿਆ। ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਸਨ ਬੀਬੀ ਜਗੀਰ ਕੌਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਵਿਚਾਰ ਤੁਸੀਂ ਸੁਣੇ, ਅਤੇ ਤੁਸੀਂ ਆਪਣੇ ਵਿਚਾਰ ਇਹਨਾਂ ਦੀ ਇੰਟਰਵਿਊ 'ਤੇ ਸਾਨੂੰ ਜ਼ਰੂਰ ਭੇਜ ਦਿਓ। ਜਿਹੜੇ ਵਿਚਾਰ ਤੁਹਾਡੇ ਹੋਣਗੇ, ਜਿਹੜੇ ਸਵਾਲ ਸਾਡੇ ਤੋਂ ਰਹਿ ਗਏ, ਅਸੀਂ ਇਹਨਾਂ ਨੂੰ ਭੇਜ ਦੇਵਾਂਗੇ, ਉਹਨਾਂ ਦੇ ਜਵਾਬ ਵੀ ਲੈ ਲਵਾਂਗੇ। ਬਹੁਤ ਧੰਨਵਾਦ।